जिस पंजाबी देखते हुए सारे दर्शकों मेरे वालों प्यार सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता हुन ऑफिशियली आपां कह सकते हैं एग्जैक्टली दो हफ्ते रह गए है टिल द US फैडरल प्रेजिडेंशियल इलैक्शन अज ट्यूजडे है सिर्फ दो हफ्तों के विच लोगों ने डिसाइड करना है कि कौन उन्होंने प्रेजिडेंट अगली टर्म लई बनूगा जिस तरह तुहानू कल आपां दस्या है कि लगभग 30 मिलियन लोग यूनाइटेड स्टेट्स के ऑलरेडी अपनी वोट पा चुके हैं अर्ली वोटिंग ते मेल इन वोटिंग दे विच तुहानू थोड़ा जिहा ये भी दस्या कि कौन ग्रुप्स इहो जिहे हन जिन्हां तों प्रेजिडेंट ट्रंप नूं थोड़ा जिहा खतरा है इस वेले सबर्बन विमेन मतलब जो वड्डे शहरां दे विच औरतां रहिंदियां वो ज़्यादा ट्रंप नूं सपोर्ट नहीं कर रही सीनियर सिटीजनज़ दे विच थोड़ा जिहा शक है कि किस तरह प्रेजिडेंट ट्रंप उन्हां दा ख्याल रख सकदे खास करके कोविड नूं लै के बट एक इहो जिहा ग्रुप है जिन्हां नूं प्रेजिडेंट ट्रंप दी कुछ पॉलिसीज़ ने बहुत डैमेज भी किया है फिर भी रिपोर्टिंग सानू दसदी है कि एक ग्रुप डट के प्रेजिडेंट ट्रंप के पिछे जुड़िया हुआ है मैं गल कर रही हाँ यूनाइटेड स्टेट्स की फार्मिंग इंडस्ट्री की एग्रीकल्चर विच जो जुड़े हैं वो फार्मर्स लार्जली इस वेले प्रेजिडेंट ट्रंप की सपोर्ट विच खड़े हैं इनफैक्ट पिछले साल ही एक पोल निकलिया सी जो सानू दसदा है दैट अबाउट 85% ऑफ ओ फार्मर्स जिन्होंने इस सर्वे विच अपनी पार्टिसिपेशन की 85% ने कहा कि आप ट्रंप लई वोट पाएंगे सो दिस इज़ अ बिग डील ऑबवियसली ये जो फार्मिंग इंडस्ट्री है तुसी देख सकते हो प्रेजिडेंट ट्रंप दी ट्रेड वॉर्स दे नाल काफ़ी हर्ट हुई है अगर आप गल करते हैं जो चाइना दे टैरिफ्स प्रेजिडेंट ट्रंप दी ट्रेड वॉर करके यूनाइटेड स्टेट्स से लगी सी वो टैरिफ्स ने लगभग 38 बिलियन डॉलर्स दा डैमेज किया US फार्मिंग दी रेवेन्यू स्ट्रीम नू दी इकोनमी नू बट फिर भी फार्मर्स हाले भी डिस्पाइट दैट प्रेजिडेंट ट्रंप दे पिछे हन इहदे काफ़ी कारण हो सकते हैं ऑफकोर्स जिथे ट्रेड वॉर और ते टैरिफ्स की गल आती है उत्थे सबसिडीज़ की भी गल आती है बट उस तो पहले मैं तुहानू एक ग्राफ दिखाना चाहती हाँ जिहदे तुसी देख सकते हो कि कितनी ज़्यादा सपोर्ट इस वेले ट्रंप के पिछे हैगी इस ग्रुप दे विच वंस अगैन तुसी इस ग्राफ ते देख सकते हो कि अगर ए फार्मर्स जिन्हां नूं इस सर्वे दे विच पुछया गया अगर तुसी अज वोट करना होए प्रेजिडेंट लई तुसी किन्नू वोट पाओगे तुसी देख सकते हो किस तरह प्रेजिडेंट ट्रंप लई बहुत ओवरवेलमिंग सपोर्ट हैगी इस ग्रुप दे विच ते जो बाइडन नूं इन्नी ज़्यादा सपोर्ट नहीं मिल रही एंड ओहदे भी कुछ कारण हन मेनली दैट जो बाइडन फार्मर्स नूं इस तरह लगता है कि जो बाइडन अगर प्रेजिडेंट बनदे ते साडे रेगुलेशनस ज़्यादा वध जाएंगे इनवायरमेंटल प्रैक्टिसेस नू लैके इनवायरमेंटल पॉलिसीज़ नू लैके जो बाइडन दे अंडर एंड साढ़े टैक्सेस इनक्रीज होंगे जो काफ़ी तुसी कह लो वड्डे लैवल ते ए मैसेजिंग रिपब्लिकन्स ते प्रेजिडेंट ट्रंप ने सुनाई है कि जो बाइडन तुहाडे टैक्सेस वधाऊगा सो ये भी जानकारी तुहाडे नाल शेयर करांगे पर तुसी नैक्सट स्लाइड विच वेख सकते हो कि वन बिग रीज़न के फार्मर्स प्रेजिडेंट ट्रंप नू क्यों सपोर्ट करते वो हैगी सबसिडीज़ जो गवर्नमेंट वालों फार्मर्स नू फंड्स मिलते हैं उस डिफरेंस नू मेकअप करने लिए ऑफकोर्स अगर तुसी सानू वेख रहे हो तुहानू इंडिया दे फार्म बिल्स दी स्टोरी तुसी फॉलो कर रहे हो सिमिलर थिंग गवर्नमेंट वालों किन्नी क हेल्प फार्मर्स नू मिलती है मैं चाहती हाँ कि इस ग्राफ दे विच तुसी गौर करो 2020 दे नंबर्स नू जिहदे विच लगभग आप कह सकते हैं अगर 2020 की रफली 100 बिलियन की नैट फार्म इनकम एस्टिमेटेड हैगी दैन वो अबाउट 1/3 गवर्नमेंट वालों आया सो लार्जली दिस इज़ नॉट अ गुड थिंग कि येस फार्मर्स नू सब उन्हां दी इनकम हैगी बट उन्हां दी इनकम गवर्नमेंट सबसिडीज़ वालों आ रही है तो इस साल तो सब तो ज़्यादा बट एदे विच भी एक इशू है सेम जिस तरह PPP जदों वंडी गई सी बहुत ज़्यादा कॉन्ट्रोवर्सी हो रही सी कि वो गवर्नमेंट मनी जो स्मॉल बिजनेसिस नू जाना चाहिए सी जो सब तो ज़्यादा स्ट्रगल कर रहे सी इस एकनोमिक क्राइसिस दे विच वो पैसा सब तो ज़्यादा वड्डी कॉरपोरेशनस नू गया जिन्हां नू पैसे दी तंगी नहीं सेम थिंग फार्मर्स बिल दे विच भी
जदों गवर्नमेंट वालों ये एड दिती गई मोस्ट ऑफ द एड वेंट टू बिग फार्मर्स. अगर तुसी अगले कुछ हैडलाइनस नू वेखो जो स्मॉल फार्मर्स हैं जो आपां कह सकते हैं छोटे लैवल ते फार्म कर रहे हैं फैमिली ओन्ड प्राइवेट फार्म्स उन्होंने ज़्यादा ये एड नहीं मिली. एंड इन फैक्ट जो टॉप 5% ऑफ रिसिपियंट्स सीगे उन्होंने अद्धे तो ज़्यादा इस मार्केट फैसिलिटेशन प्रोग्राम फंड्स विचों पैसे मिले. हुण तुसीं स्क्रीन ते वेख सकते हो अनईवन डिस्ट्रीब्यूशन. वंस अगेन जो टॉप 5 वड्डे फार्म्स ते वड्डी कारपोरेशन सीगियां उन्हां नूं अद्धे तो ज़्यादा ए गवर्नमेंट दी सबसिडीज गवर्नमेंट दी फाइनैंशियल एड मिली. एंड दिस इज़ नॉट टू फॉरगेट के जो स्टेट्स प्रेजिडेंट ट्रंप दी ट्रेड वॉर दे विच जिन्हां ने सब तो ज़्यादा सफर किया वह भी अनईवन डिस्ट्रीब्यूशन सीगी. जिस तरह तुसीं स्क्रीन ते वेख सकते हो स्टेट्स लाइक California and Texas, unanu vadde losses hoye President Trump di trade war nu laake versus some of the other states. But jo inanu government valno agge aid mili gayi, oh aid was not appropriate in terms of jinne unade losses hoye. So jithe California nu sab to tusi keh lo one of the highest losses revenue de vich unadi revenue stream de vich farming nu laake California nu sab to kam एड मिली इस प्रोग्राम दे विच. सो ये सारी चीज़ां नू आपां डिस्कस करांगे. साडे नाल कुछ वधिया गैस्ट जुड़े हन जो इस इंडस्ट्री तो अपना परस्पेक्टिव तुहाडे नाल शेयर करांगे. एंड ऑफकोर्स इट इज़ एन इलैक्शन डिस्कशन सो जरूर थोड़ी जी ये भी गल करांगे कि प्रेजिडेंट ट्रंप की पॉलिसीज किस तरह इस कंट्री की एग्रीकल्चर इस कंट्री की फार्मिंग इंडस्ट्री तो किस तरह का उन्हों का इंपैक्ट रहा पॉजिटिव नैगेटिव. एंड मैं चाहती हूँ अगर तुम भी इस इंडस्ट्री के नाल जुड़े हो जरूर कॉल करके अपना परस्पेक्टिव साडे नाल शेयर करो. तुम कि वोट पा रहे हो तुम की एक्सपीरियंस किया है इस साल प्रेजिडेंट ट्रंप की ट्रेड वॉर्स नू लैके कोविड की एकनोमिक क्राइसिस नू लैके. एंड ये सारी चीज़ों ने तुहाडा ओपीनियन किस तरह शिफ्ट किया है. कन्वर्सेशन बिल्कुल इस तरह जारी रहेगी. ब्रेक तो उस पार ब्रेक तो बस सारे का स्वागत. तुसी वेख रहे हो प्रोग्राम अज दा मुद्दा ते गल हो रही है एक एहो जे ग्रुप दी जिन्हां नू काफ़ी मुश्किलां आई हैं इस पिछले साल दे विच कुछ कोविड रिलेटिड एकनोमिक रिलेटिड कुछ डायरेक्टली प्रेजिडेंट ट्रंप दी ट्रेड वॉर दे नाल रिलेटिड हन वो है फार्मर्स. बट फिर भी जो फार्मिंग इंडस्ट्री लार्जली इस वेले प्रेजिडेंट सपोर्ट दे पिछे सपोर्ट विच खड़ी है. अगर आप गल करते हैं कुछ उन्हां दे प्रोज एंड कॉन्स दी प्रेजिडेंट ट्रंप दी ट्रेड मूव्स उन्होंने यस होर तुसी कह लो ऑपरचुनिटीज़ खोलियां कुछ फार्मर्स दे एक्सपोर्ट्स ले बट एट टाइम्स ओ ही मूव्स कुछ फार्मर्स ले कुछ प्रोडक्ट्स ले उन्होंने होर मुश्किलां वधाईयां जिस तरह चाइना दे टैरिफ्स तुसी लै लो कुछ प्रेजिडेंट ट्रंप दी डीरेगुलेशन खास करके जिथे इनवायरमेंटल लॉज की गल आती है वह भी फार्मर्स ले वधिया रही हैं. बट जिथे उन्होंने इमीग्रेशन नू लैके तुसी कह लो एक्सट्रीम पॉलिसीज उन्होंने भी फार्मर्स नू हर्ट किया है बिकॉज ऑफकोर्स फार्मर्स स्पेशली वड्डे लैवल ते फार्मर्स दे रिलाई के इमीग्रेंट्स आके उन्होंने लेबर बनान जो फार्मर उन्होंने फार्म्स विच कम करते. सो ये सारी चीज़ों नू डिस्कस करने लई ते किस तरह इस इंडस्ट्री अपनी वोट पाओगी कम November 3rd जो सिर्फ 2 हफ्ते दूर है. अज साडे नाल जुड़े बहुत ही वधिया पैनल. प्लीज़ जॉइन मी इन वेलकमिंग सब तो पहले मिस्टर सर्ब तियारा joining us from Yuba City jo ek farmer businessman da perspective laake aande hai sade naal inna di family almost 50 years is industry vich laggi hui hai. And of course we have Mr. Pushpinder Patra ji jo ek agriculture specialist han USDA jo US Department of Agriculture hai ohde naal bhi purane to reh chuke hai formally with the USDA for almost 50 years us to alawa vakri vakri inna ne state te federal te county level di positions इस इंडस्ट्री विच रखियां हन. मैं तुहानू दोनों नू प्रोग्राम दे विच स्वागत करना चाहांगी. सत श्री अकाल. सत श्री अकाल जी.
गुड टू हैव यू बोथ सर बतियारा जी, मैं थोड़े नाल शुरू करना चाहवांगी बिकॉज तुसी एक फार्मर दा परस्पेक्टिव साडे व्यूअर्स नाल लैके आ रहे हो, एंड ना कि सिर्फ एक फार्मर दा, तुहाडी फैमिली इस बिजनेस विच ऑलमोस्ट 50 ऑलमोस्ट 50 साल तो लगी हुई है यूबा सिटी दे विच। यू नो जिथे यूबा सिटी की गल आती है, ऑफकोर्स मिनी पंजाब बनया हुआ है, उत्थे खेत जो तुसी ड्राइव करते हो लगता है तुसी पंजाब विच आए हुए, तो उत्थे कम्यूनिटी भी साडी बहुत वड्डे लैवल ते वसदी है। ਤੁਸੀਂ ਪੋਲੀਟੀਕਲੀ ਵੀ ਐਕਟਿਵ ਹੋ, ਇਸ ਵੇਲੇ ਤੁਹਾਡੀ ਕੈਂਪੇਨ ਰਨ ਹੋ ਰਹੀ ਹੈ ਇਸ ਏਰੀਆ ਦੇ ਵਿੱਚ, ਸੋ ਤੁਹਾਡਾ ਯੂਨੀਕ ਪਰਸਪੈਕਟਿਵ ਮੈਂ ਜ਼ਰੂਰ ਸ਼ੇਅਰ ਕਰਨਾ ਚਾਹਾਂਗੀ ਵਿਊਅਰਸ ਦੇ ਨਾਲ। ਸਭ ਤੋਂ ਪਹਿਲੇ, ਸਭ ਤੋਂ ਇੰਪੋਰਟੈਂਟ ਕੁਐਸਚਨ ਜੋ ਅੱਜ ਆਪਣੇ ਮੁੱਦੇ ਵਿੱਚ ਡਿਸਕਸ ਹੋ ਰਿਹਾ ਹੈ, ਤੁਸੀਂ ਇੱਕ ਫਾਰਮਰ ਹੋਣ ਦੇ ਨਾਤੇ, ਸਪੈਸ਼ਲੀ ਇੱਕ ਫੈਮਿਲੀ ਫਾਰਮਰ, ਲੈਗੇਸੀ ਫਾਰਮਰ, ਐਂਡ ਤੁਸੀਂ ਪੋਲੀਟੀਕਲ ਸਟੇਕਸ ਨੂੰ ਅੰਡਰਸਟੈਂਡ ਕਰਦੇ ਹੋ, ਤੁਸੀਂ ਕਿਹਦੇ ਲਈ ਵੋਟ ਪਾ ਰਹੇ ਹੋ ਐਂਡ ਕਿਉਂ? ਦੇਖੋ ਜੀ, ਆਪਾਂ ਰਿਪਬਲਿਕਨ ਪਾਰਟੀ ਨੂੰ ਬਿਲੋਂਗ ਕਰਦੇ ਹਾਂ ਤਾਂ ਪ੍ਰੈਜ਼ੀਡੈਂਟ ਟਰੰਪ ਨੂੰ ਵੋਟ ਪਾ ਰਹੇ ਹਾਂ। ਉਹਦੇ ਵਿੱਚ ਵਜ੍ਹਾ ਜਿਹੜੀ ਹੈਗੀ ਆ, ਟਾਈਮਿੰਗ ਜਿੱਦਾਂ COVID-19 ਦੀ ਹੋਈ ਹੈ ਕਿ ਜਿਹੜਾ ਸਿਚੁਏਸ਼ਨ ਸੀਗਾ ਇਸ ਵੇਲੇ, ਆਪਾਂ ਨੂੰ ਸਟਰੋਂਗ ਲੀਡਰ ਪ੍ਰੈਜ਼ੀਡੈਂਟ ਦੀ ਲੋੜ ਸੀਗੀ ਜਿਹੜਾ ਇਸ ਚੀਜ਼ ਨੂੰ ਹੈਂਡਲ ਕਰ ਸਕਦਾ ਸੀਗਾ। ਸੋ 100% ਕੋਈ ਵੀ ਪਰਫੈਕਟ ਨਹੀਂ ਹੋ ਸਕਦਾ, ਸਾਰੇ ਮਿਸਟੇਕ ਕਰ ਸਕਦੇ ਆ, ਬਿਕੋਜ਼ ਇਹ ਜਿਹੜੀ ਇੱਕ ਸਿੰਪਟਮਸ, ਕਿਸੇ ਨੂੰ ਪਤਾ ਨਹੀਂ ਸੀ ਕਿਹਨੇ ਕਿੱਥੋਂ ਕਿੱਦਾਂ ਇਹ ਆਇਆ। ਇਹ ਬਿਮਾਰੀ ਹਾਲੇ ਵੀ ਕੰਟਰੋਲ ਦੇ ਵਿੱਚ ਪੂਰੀ ਨਹੀਂ, ਪਰ ਇਹਨਾਂ ਨੂੰ ਸਮਝ ਆ ਰਹੀ ਆ। ਸੋ ਮੇਰੇ ਹਿਸਾਬ ਦੇ ਨਾਲ ਆਪਾਂ ਨੂੰ ਇਸ ਚੀਜ਼ ਨੂੰ ਕੰਟਰੋਲ ਕਰਨ ਦੇ ਲਈ ਪ੍ਰੈਜ਼ੀਡੈਂਟ ਉੱਦਾਂ ਦਾ ਚਾਹੀਦਾ ਜਿਹੜਾ ਕੋਈ ਬੋਲਡ ਡਿਸੀਜਨ ਬਣਾ ਸਕਦਾ ਹੋਵੇ, ਤਾਂ ਜਿਹਦੇ ਕੋਲ ਬੈਕਬੋਨ ਹੋਵੇ, ਤਾਂ ਉਹ ਕਿਸੇ ਚੀਜ਼ ਤੋਂ ਡਰਦਾ ਨਾ ਹੋਵੇ। ਇਹ ਚੀਜ਼ ਜਿਹੜੀ ਹੈਗੀ ਆ, ਡਿਸੀਜਨ ਤੁਹਾਨੂੰ ਬਣਾਉਣੀ ਪੈਣੀ ਆ, ਜਿੱਦਾਂ ਹੁਣ ਬਣਾ ਰਹੇ ਆ, ਫਿਰ ਚੇਂਜਸ ਬਹੁਤ ਛੇਤੀ ਛੇਤੀ ਕਰਨੀਆਂ ਪਈਆਂ ਇਹ ਬਿਮਾਰੀ ਨੂੰ ਕੰਟਰੋਲ ਕਰਨ ਦੇ ਜੀ। ਸੋ ਇਹ ਮੇਰੀ ਇਸ ਵੇਲੇ ਜਿਹੜੀ ਰੀਜ਼ਨ ਆ, ਬਿਗੇਸਟ ਰੀਜ਼ਨ ਆ, ਆਪਾਂ ਨੇ ਸਾਰਿਆਂ ਨੂੰ ਸੇਫ ਰੱਖਣ ਦੇ ਲਈ, ਕੱਲੀ ਫਾਰਮਿੰਗ ਦੀ ਗੱਲ ਨਹੀਂ ਆ ਰਹੀ, ਆਪਣੀ ਜਿੰਨੀ ਰਿਪਬਲਿਕਨ ਚਾਹੇ ਡੈਮੋਕ੍ਰੈਟ ਚਾਹੇ ਕੋਈ ਵੀ ਪਾਰਟੀ ਹੈਗੀ ਆ, ਸਾਰਿਆਂ ਦੀ ਸੇਫਟੀ ਦੇ ਲਈ ਕੰਸਰਨ जी जी। थैंक यू तियारा जी। पुष्पिंदर जी, मैं थोड़े को जाना चाहवागी बिकॉज थोड़ा खास करके इंडस्ट्री विच एक एडमिनिस्ट्रेटिव तौर पर एक सिस्टम के विच कम करके तुसी सानू परस्पेक्टिव शेयर कर सकते हो। जिथे एग्रीकल्चर इंडस्ट्री की गल आती है, तुसी US डिपार्टमेंट ऑफ एग्रीकल्चर के नाल फॉर्मली रह चुके ऑलमोस्ट 15 years, ਤੁਹਾਡਾ ਕੀ ਓਪੀਨੀਅਨ ਹੈ, ਆਪਣੇ ਤੁਹਾਡਾ ਨਿੱਜੀ ਵਿਚਾਰ ਕਿ ਪ੍ਰੈਜ਼ੀਡੈਂਟ ਟਰੰਪ ਦੀ ਪੋਲਿਸੀਜ਼, ਖਾਸ ਕਰਕੇ ਜਿੱਥੇ ਉਹਨਾਂ ਦੀ ਟ੍ਰੇਡ ਵਾਰ ਦੀ ਗੱਲ ਆਉਂਦੀ ਹੈ, ਉਹਨ ਪੋਲਿਸੀਜ਼ ਨੇ ਕਿਸ ਤਰ੍ਹਾਂ ਯੂਨਾਈਟਿਡ ਸਟੇਟਸ ਦੀ ਐਗਰੀਕਲਚਰ ਅਤੇ ਫਾਰਮਿੰਗ ਇੰਡਸਟਰੀ ਨੂੰ ਇੰਪੈਕਟ ਕੀਤਾ? ਹਾਂਜੀ ਅਸ਼ਮਿਤਾ ਜੀ, ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਨਾ ਮੈਂ ਡੈਮੋਕ੍ਰੈਟ ਹੈਗਾ ਅਤੇ ਨਾ ਹੀ ਮੈਂ ਰਿਪਬਲਿਕਨ ਹੈਗਾ ਜੀ। ਮੈਂ ਡੈਮੋਕ੍ਰੈਟਸ ਦੀਆਂ ਵੀ ਕੁਛ ਪੋਲਿਸੀਆਂ ਨੂੰ ਲਾਈਕ ਕਰਦਾ, ਮੈਂ ਰਿਪਬਲਿਕਨ ਦੀਆਂ ਵੀ ਕੁਛ ਪੋਲਿਸੀ ਨੂੰ ਲਾਈਕ ਕਰਦਾ। ਸੋ ਮੈਂ ਆਪਣੇ ਆਪ ਨੂੰ ਹਾਲੇ ਤੱਕ ਇਹ ਡਿਸਾਈਡ ਨਹੀਂ ਕਰ ਪਾਇਆ ਕਿ ਮੈਂ ਕਿੱਧਰ ਜਾਣਾ, ਕਿਉਂਕਿ ਮੈਨੂੰ ਦੋਵਾਂ 'ਚ ਕੁਛ ਨਾ ਕੁਛ ਖਾਮੀਆਂ ਅਤੇ ਕੁਛ ਨਾ ਕੁਛ ਚੰਗੀਆਂ ਗੱਲਾਂ ਦਿਸਦੀਆਂ। ਐਜ਼ ਫਾਰ ਐਜ਼ ਐਗਰੀਕਲਚਰ, ਕਿਉਂਕਿ ਮੈਂ ਲੰਬੇ ਸਮੇਂ ਤੋਂ ਇਸ ਫੀਲਡ ਦੇ ਵਿੱਚ ਇੱਥੇ ਲੋਕਾਂ ਦੀ ਸੇਵਾ ਕਰ ਰਿਹਾ, ਸੋ ਮੈਨੂੰ ਥੋੜ੍ਹੀ ਜਿਹੀ ਇਨਸਾਈਡ ਨੌਲੇਜ ਹੈਗੀ ਹੈ ਵੀ ਐਗਰੀਕਲਚਰ ਇੰਡਸਟਰੀ ਕਿੱਦਾਂ ਵਰਕ ਕਰਦੀ ਹੈ, ਗੌਰਮੈਂਟ ਦੀਆਂ ਪੋਲਿਸੀਆਂ ਇੰਡਸਟਰੀ ਨੂੰ ਕਿੱਦਾਂ ਅਫੈਕਟ ਕਰਦੀਆਂ ਨੇ, ਫਾਰਮਰਸ ਦੀ ਜਿਹੜੀ ਲਾਈਫ ਹੈ ਉਹ ਗੌਰਮੈਂਟ ਦੇ ਨਾਲ ਕਿੱਦਾਂ ਅਫੈਕਟ ਹੁੰਦੀ ਹੈ। ਸੋ ਇਸ ਚੀਜ਼ ਨੂੰ ਮੈਂ ਥੋੜ੍ਹਾ ਜਿਹਾ ਅੰਦਰੋਂ ਸਮਝਦਾ। ਸੋ ਮੈਂ ਆਪਦੇ ਪਰਸਨਲ ਓਪੀਨੀਅਨ ਜੋ ਮੈਂ ਸੋਚਦਾ ਜੀ, ਜੋ ਮੈਂ ਵੇਖਿਆ ਉਹ ਤੁਹਾਡੇ ਨਾਲ ਸ਼ੇਅਰ ਕਰ ਸਕਦਾ, ਪਰ ਮੇਰੀਆਂ ਗੱਲਾਂ ਵਿੱਚੋਂ ਕੋਈ ਪਲੀਜ਼ ਬੰਦਾ ਇਹ ਨਾ ਸੋਚੇ ਕਿ ਮੈਂ ਕਿਸੇ ਨੂੰ ਇਹ ਕਹਿ ਰਿਹਾ ਵੀ ਉਹ ਜਾਂ ਟਰੰਪ ਨੂੰ ਜਾਂ ਬਾਈਡਨ ਨੂੰ ਵੋਟ ਪਾਓ, ਇਹ ਹਰੇਕ ਵੋਟਰ ਦਾ ਆਪਦਾ ਡਿਸੀਜਨ ਹੈ। ਮੈਂ ਸਿਰਫ ਕੁਛ ਫੈਕਟ ਪੇਸ਼ ਕਰੂੰਗਾ ਤੁਹਾਡੇ ਜੀ। ਸੋ ਮੈਂ ਇਹ ਦੱਸਣਾ ਚਾਹੁੰਦਾ, ਥੋੜੀ ਬੈਕਗ੍ਰਾਉਂਡ ਦੇਣਾ ਚਾਹੁੰਦਾ ਐਗਰੀਕਲਚਰ ਇੰਡਸਟਰੀ ਵਾਸਤੇ ਜੀ। ਆਪਾਂ ਐਗਰੀਕਲਚਰ ਇੰਡਸਟਰੀ ਦੇ ਵਿੱਚ ਵੜ ਕੇ ਵੇਖੀਏ ਤਾਂ ਆਪਾਂ ਇੱਕ ਹੁਣ ਬਹੁਤ ਵੱਡੇ ਗਲੋਬਲ ਵਿਲੇਜ ਦੇ ਵਿੱਚ ਰਹਿ ਰਹੇ ਹਾਂ ਜੀ। ਜੋ ਚੀਜ਼ ਇੱਥੇ ਉਗਾਈ ਜਾਂਦੀ ਹੈ ਆਪਣੇ ਅਮਰੀਕਾ 'ਚ, ਉਹਦੀ ਡਿਮਾਂਡ ਆਲ ਓਵਰ ਦਾ ਵਰਲਡ ਹੈ ਜੀ। ਅਮਰੀਕਾ ਦੇ ਵਿੱਚ ਵੀ ਚਿੱਲੇ ਤੋਂ, ਆਸਟ੍ਰੇਲੀਆ ਤੋਂ, ਇੰਡੀਆ ਤੋਂ, ਰਸ਼ੀਆ ਤੋਂ, ਵੱਖੋ ਵੱਖਰੇ ਦੇਸ਼ਾਂ 'ਚੋਂ ਚੀਜ਼ਾਂ ਇੱਥੇ ਆਉਂਦੀਆਂ ਨੇ, ਕੈਨੇਡਾ ਤੋਂ, ਮੈਕਸੀਕੋ ਤੋਂ। ਇੱਥੋਂ ਦੀਆਂ ਕਈ ਐਗਰੀਕਲਚਰ ਦੀਆਂ ਕੰਪਨੀਆਂ ਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਸਾਰਿਆਂ ਦੇ, ਜਿਵੇਂ ਡ੍ਰਿਸਕੋਲ ਹੈ, ਉਹਨਾਂ ਦੇ ਫਾਰਮ ਹੀ ਮੈਕਸੀਕੋ 'ਚ ਨੇ
ਜੀ ਉਹ 6 ਮਹੀਨੇ ਇੱਥੇ ਫੋਕਸ ਕਰਦੀਆਂ ਨੇ 6 ਮਹੀਨੇ ਮੈਕਸੀਕੋ 'ਚ ਫੋਕਸ ਕਰਦੀਆਂ ਨੇ ਸੋ ਵਟ ਆਮ ਟ੍ਰਾਇੰਗ ਟੂ ਸੇ ਵੀ ਇਹ ਬਹੁਤ ਵੱਡਾ ਇੱਕ ਗਲੋਬਲ ਵਿਲੇਜ ਬਣ ਚੁੱਕਾ ਹੈ ਸਾਰੇ ਦੇਸ਼ ਇੱਕ ਦੂਜੇ 'ਤੇ ਡਿਪੈਂਡ ਕਰਦੇ ਆ ਜੀ ਕੈਲੀਫੋਰਨੀਆ ਦੇ ਵਿੱਚੋਂ ਆਲਮੋਸਟ 80% ਤੋਂ ਜ਼ਿਆਦਾ ਆਲਮੋਸਟ ਅਸੀਂ ਐਕਸਪੋਰਟ ਕਰਦੇ ਹਾਂ ਇਟ ਮੀਨਸ ਅਸੀਂ ਆਪਦੀ ਲੋੜ ਤੋਂ USA ਦੀ ਲੋੜ ਤੋਂ 80% ਜ਼ਿਆਦਾ ਆਲਮੋਸਟ ਪ੍ਰੋਡਿਊਸ ਕਰਦੇ ਹਾਂ ਜੋ ਕਿ ਅਸੀਂ ਚਾਈਨਾ ਅਤੇ ਇੰਡੀਆ ਨੂੰ ਦੇ ਰਹੇ ਹਾਂ ਜਰਮਨੀ ਨੂੰ ਦੇ ਰਹੇ ਹਾਂ ਸਪੇਨ ਨੂੰ ਦੇ ਰਹੇ ਹਾਂ ਵੱਖੋ ਵੱਖ ਕੰਟਰੀਆਂ ਨੂੰ ਆਪਾਂ ਭੇਜ ਰਹੇ ਹਾਂ ਜੀ ਕੈਲੀਫੋਰਨੀਆ ਦੇ ਵਿੱਚੋਂ ਹਰੇਕ ਸਾਲ ਘੱਟੋ ਘੱਟ 15,000 ਸ਼ਿਪਮੈਂਟਾਂ ਸੰਤਰਿਆਂ ਦੀਆਂ ਕੋਰੀਆ ਨੂੰ ਜਾਂਦੀਆਂ ਨੇ ਸੋ ਉਹ ਸਾਰਾ ਆਪਣਾ ਹੀ ਸੰਤਰਾ ਕੰਜ਼ਿਊਮ ਹੋ ਰਿਹਾ ਜੀ ਬੀਫ ਪੋਰਕ ਮਤਲਬ ਯੂ ਨੇਮ ਇਟ ਐਵਰੀ ਸਿੰਗਲ ਪ੍ਰੋਡਕਟ ਅਮੈਰੀਕਾ 'ਚ ਓਵਰ ਪ੍ਰੋਡਿਊਸ ਕਰਕੇ ਆਪਾਂ ਪੂਰੀ ਦੁਨੀਆਂ ਨੂੰ ਦੇ ਰਹੇ ਹਾਂ ਜੀ ਸੋ ਇੱਥੋਂ ਦੇ ਫਾਰਮਰ ਨੇ ਉਹਨਾਂ ਦੀ ਇਕੋਨਮੀ ਉਹਨਾਂ ਦੀ ਪੋਕਿਟਸ ਐਕਸਪੋਰਟ 'ਤੇ ਡਿਪੈਂਡ ਕਰਦੀਆਂ ਟੋਟਲੀ ਜੇ ਉਹ ਬੰਦ ਹੋ ਜਾਵੇ ਤਾਂ ਫਾਰਮਿੰਗ ਬੰਦ ਹੋ ਜਾਵੇ ਇੱਥੇ ਜੀ ਸੋ ਜੋ ਲਾਸਟ 4 ਸਾਲਾਂ 'ਚ ਹੋਇਆ ਐਕਸਪੋਰਟ ਨਾਲ ਜੀ ਇਟ ਵਾਸ ਨਾਟ ਐਕਸਪੈਕਟਡ ਮਤਲਬ ਪਤਾ ਨਹੀਂ ਕਿੱਦਾਂ ਇਹ ਚੀਜ਼ਾਂ ਪੋਲਿਸੀ ਦੇ ਵਿੱਚ ਆਈਆਂ ਮਤਲਬ ਟ੍ਰੇਡ ਵਾਰ ਦੇ ਵਿੱਚ ਜਾਣ ਤੋਂ ਬਾਅਦ ਹੋ ਸਕਦਾ ਟਰੰਪ ਨੇ ਵੀ ਨਾ ਸੋਚਿਆ ਹੋਵੇ ਕਿ ਉਸ ਦੇ ਟੈਰਿਫ ਦੇ ਇੱਥੋਂ ਤੱਕ ਨੁਕਸਾਨ ਹੋ ਜਾਊਗਾ ਹੋਇਆ ਕਿ ਚਾਈਨਾ ਨੇ ਵੇਖਿਆ ਵੀ ਮੈਜੋਰਿਟੀ ਆਫ ਫਾਰਮਰਸ ਟਰੰਪ ਨੂੰ ਸਪੋਰਟ ਕਰਦੇ ਹਨ ਕਿਉਂਕਿ ਹੁਣ ਤੱਕ ਹਿਸਟਰੀ ਕਹਿੰਦੀ ਹੈ ਕਿ ਫਾਰਮਿੰਗ ਕਮਿਊਨਿਟੀ ਹਮੇਸ਼ਾ ਰਿਪਬਲਿਕਨ ਪਾਰਟੀ ਨੂੰ ਸਪੋਰਟ ਕਰਦੀ ਹੈ ਸੋ ਚਾਈਨਾ ਥੋੜ੍ਹਾ ਸਮਾਰਟ ਗੇਮ ਪਲੇ ਕਰ ਗਿਆ ਉਹਨੂੰ ਪਤਾ ਸੀ ਕਿ ਟਰੰਪ ਦੇ ਸਪੋਰਟਰ ਫਾਰਮਰ ਨੇ ਸੋ ਉਹਨੇ ਫਾਰਮਰਸ ਨੂੰ ਟਾਰਗੇਟ ਕਰਨ ਲਈ ਆਪਦੀ ਐਗਰੀਕਲਚਰ ਇੰਪੋਰਟ ਪਾਲਿਸੀ ਟਾਈਟ ਕਰਤੀ ਉਹਦੇ ਨਾਲ ਕੀ ਹੋਇਆ ਇੱਥੋਂ ਦੀਆਂ ਸ਼ਿਪਮੈਂਟਾਂ ਉੱਥੇ ਪੋਰਟ 'ਤੇ ਹੀ ਖੜ ਗਈਆਂ ਜਾ ਕੇ ਉਹਨੇ ਜਦੋਂ ਟੈਰਿਫ ਵਾਰ ਸ਼ੁਰੂ ਹੋਈ ਕਈ ਸ਼ਿਪਮੈਂਟਾਂ ਪੋਰਟ ਤੋਂ ਹੀ ਵਾਪਸ ਆਉਣੀਆਂ ਪਈਆਂ ਅਮੈਰੀਕਾ ਨੂੰ ਜਾਂ ਦੇਸ਼ਾਂ ਨੂੰ ਭੇਜਣੀਆਂ ਪਈਆਂ ਨਿੱਕੀਆਂ ਨਿੱਕੀਆਂ ਗੱਲਾਂ ਉਹਨੇ ਵੱਡੀਆਂ ਬਣਾ ਕੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਫਾਰਮਰ ਦਾ ਬਹੁਤ ਜ਼ਿਆਦਾ ਐਕਸਪੋਰਟ ਸ਼ਿਪਮੈਂਟਸ ਜਿਹੜੀਆਂ ਉਹਨਾਂ ਦਾ ਉਹਨਾਂ ਨੂੰ ਅੱਧੇ ਭਾਅ 'ਚ ਦੂਜੇ ਦੇਸ਼ਾਂ ਨੂੰ ਵੇਚਣਾ ਪਿਆ ਇੱਥੋਂ ਦੇ ਫਾਰਮਰ ਨੂੰ ਜੀ ਜੇ ਤੁਸੀਂ ਇੱਕ ਗ੍ਰਾਫ ਚੈੱਕ ਕਰੋ ਜਿਹੜਾ ਮੈਂ ਤੁਹਾਨੂੰ ਭੇਜਿਆ ਸੀਗਾ ਜੀ ਬਾਕੀ ਕੰਟਰੀਆਂ 'ਚ ਐਕਸਪੋਰਟ ਇੰਨਾ ਜ਼ਿਆਦਾ ਨਹੀਂ ਘਟਿਆ ਪਰ ਚਾਈਨਾ 'ਚ ਬਹੁਤ ਜ਼ਿਆਦਾ ਘਟਿਆ ਪਰ ਚਾਈਨਾ ਨੰਬਰ 3 ਐਕਸਪੋਰਟਰ ਹੈਗਾ ਜੀ ਨੰਬਰ 1 ਹੈਗਾ ਕੈਨੇਡਾ ਨੰਬਰ 2 ਮੈਕਸੀਕੋ ਨੰਬਰ 3 ਤੇ ਚਾਈਨਾ ਸੋ ਇੱਕ ਥਰਡ ਲੈਵਲ ਤੋਂ ਐਡਾ ਵੱਡਾ ਐਕਸਪੋਰਟਰ ਆਪਣੀ ਸ਼ਿਪਮੈਂਟਾਂ ਲੈਣੀਆਂ ਬੰਦ ਕਰ ਦੇ ਤੁਸੀਂ ਆਪੇ ਸੋਚੋ ਵੀ ਕਿੰਨਾ ਨੁਕਸਾਨ ਹੋ 2018 ਦੇ ਵਿੱਚ ਚਾਈਨਾ ਨੂੰ ਟ੍ਰੇਡ ਅੱਧੇ ਤੋਂ ਥੱਲੇ ਆ ਗਿਆ ਸੀਗਾ ਜੀ ਪੁਸ਼ਪਿੰਦਰ ਜੀ ਮੈਂ ਤੁਹਾਨੂੰ ਇੱਥੇ ਇੱਕ ਥੋੜ੍ਹੀ ਇੱਕ ਸੈਕਿੰਡ ਲਈ ਰੋਕਦੀ ਹਾਂ ਬਿਕੋਜ਼ ਮੈਂ ਚਾਹੁੰਦੀ ਹਾਂ ਕਿ ਸਰਬ ਜੀ ਸਾਨੂੰ ਇਸ ਚੀਜ਼ 'ਤੇ ਕੋਮੈਂਟ ਦੇਣ ਸਰਬ ਜੀ ਤੁਸੀਂ ਤੁਹਾਡੀ ਖਾਸ ਕਰਕੇ ਫਾਰਮਿੰਗ ਪੀਚਿਸ ਵਾਲਨਟਸ ਪਰੂਨਸ ਦੇ ਵਿੱਚ ਹੈਗੀ ਤੁਹਾਡੀ ਕੰਸਨਟ੍ਰੇਸ਼ਨ ਤੁਹਾਡੇ ਲਈ ਇਹ ਜੋ ਪੋਲਿਸੀਜ਼ ਹਨ ਖਾਸ ਕਰਕੇ ਟ੍ਰੇਡ ਵਾਰ ਟੈਰਿਫ ਰਿਲੇਟਿਡ ਤੁਹਾਨੂੰ ਪਰਸਨਲੀ ਆਪਣੇ ਬਿਜ਼ਨਸ ਵਿੱਚ ਇਹਨਾਂ ਨੇ ਕਿਸ ਤਰ੍ਹਾਂ ਅਫੈਕਟ ਕੀਤਾ ਹੈ ਸਾਨੂੰ ਜਿਹੜਾ ਇਹ ਪ੍ਰਾਈਸ ਰਿਡਕਸ਼ਨ ਸਾਡੀ ਬਹੁਤ ਹੋਈ ਆ ਡਾਲਰ ਦੀ ਵੈਲਿਊ ਜਿਹੜੀ ਆ ਅਪ ਐਂਡ ਡਾਊਨ ਹੋਣ ਕਰਕੇ ਜਿੱਥੇ ਇਸ ਵੇਲੇ ਡਾਲਰ ਇੰਨਾ ਸਟਰੋਂਗ ਹੈਗਾ ਉਹਦਾ ਸਾਨੂੰ ਬਹੁਤ ਇਫੈਕਟ ਪਿਆ ਜਿਹਦੇ ਨਾਲ ਜਿਹੜੀ ਆਪਣੀ ਪ੍ਰਾਈਸਿਸ ਜਿਹੜੀ ਹੈਗੀਆਂ ਕੰਟਰੋਲ ਦੇ ਵਿੱਚ ਲੋਅਰ ਪ੍ਰਾਈਸਿਸ ਸਾਨੂੰ ਮਿਲ ਰਹੀਆਂ ਤਾਂ ਦੂਜੀ ਜਿਹੜੀ ਗੱਲ ਹੈਗੀ ਆ COVID-19 ਦੇ ਵਿੱਚ ਜੋ ਆਪਾਂ ਨੂੰ ਪ੍ਰੋਬਲਮ ਪੈ ਰਹੀ ਆ ਸਪਲਾਈ ਐਂਡ ਡਿਮਾਂਡ ਦੀ ਸਿਚੁਏਸ਼ਨ ਜਿਹੜੀ ਗੱਲ ਭਾਅ ਜੀ ਕਹਿ ਕੇ ਹਟੇ ਆ ਅਤੇ ਸ਼ਿਫਟ ਜਿਹੜੇ ਵਗੈਰਾ ਸੀਗੇ ਉਹ ਇਕੱਲੇ ਇੱਕ ਇਹਦੇ ਕਰਕੇ ਨਹੀਂ ਹੋਏ ਅਤੇ ਆਪਾਂ ਨੂੰ ਇਹ ਟ੍ਰੇਡ ਵੋਰ ਕਰਕੇ ਇਹਨਾਂ ਦੇ ਨੈਗੋਸ਼ੀਏਸ਼ਨ ਨਹੀਂ ਹੋ ਸਕਿਆ ਦੇਖਿਆ ਜਿਹੜੀ ਸਪਲਾਈ ਐਂਡ ਡਿਮਾਂਡ ਸੀਗੀ ਉਹਦੀ ਪ੍ਰਾਈਸ ਇੰਨੀ ਘੱਟ ਉਹਨਾਂ ਦੀ ਮਾਰਕੀਟ ਇੰਨੀ ਡਿੱਗ ਪਈ ਸੀ ਉਹਨਾਂ ਦਾ ਡਾਲਰ ਮੁੜੇ ਇੰਨਾ ਕਰੈਸ਼ ਹੋ ਗਿਆ ਸੀ ਉਹ ਅਫੋਰਡ ਹੀ ਨਹੀਂ ਕਰ ਸਕਦੇ ਸੀ ਉੱਥੇ ਬਿਕੋਜ਼ ਜਦੋਂ ਟਰੰਪ ਨੇ ਇਹ ਉਹਨਾਂ ਨਾਲ ਨੈਗੋਸ਼ੀਏਸ਼ਨ ਸ਼ੁਰੂ ਕੀਤੀ ਉਹਦੇ ਨਾਲ ਉਹਨਾਂ ਦੀ ਨੈਗੋਸ਼ੀਏਸ਼ਨ ਇੰਨੀ ਟਫ ਹੋ ਗਈ ਸੀਗੀ ਉਹਨਾਂ ਦੇ ਕੋਲ ਨਫ ਐਮੀਨੇਸ਼ਨ ਨਹੀਂ ਰਿਹਾ ਵੀ ਇਹਦੇ ਨਾਲ ਐਕਸਪਲੇਨ ਕਰਨ ਇਸੇ ਕਰਕੇ ਉੱਥੇ ਉਹਨਾਂ ਦੇ ਵੀ ਮੁਲਕਾਂ ਦੇ ਵਿੱਚ ਕਾਫੀ ਲੋਕ ਸਟਰੀਟ 'ਤੇ ਆ ਗਏ ਸੀ ਉਹ ਇਹ ਚਾਹੁੰਦੇ ਸੀ ਕਿਸੇ ਨਾ ਕਿਸੇ ਤਰ੍ਹਾਂ ਛੇਤੀ ਦੇ ਨਹੀਂ ਇਹ ਡੀਲ ਜਿਹੜੀ ਹੈਗੀ ਸਾਈਨ ਹੋ ਜਾਵੇ ਉਹ ਸਾਡੇ ਅਸੀਂ ਫਾਰਮਰ ਤੰਗ ਜ਼ਰੂਰ ਹੋਏ ਹਾਂ ਬਿਕੋਜ਼ ਪ੍ਰਾਈਸ ਆਪਣੀ ਡਿੱਗੀ ਆ ਪਰ ਉਹਨਾਂ ਦਾ ਮੁਲਕ ਜਿਹੜਾ ਹੈਗਾ ਉਹ ਵੀ ਇਹ ਨਾ ਖੜਾ ਹੁੰਦਾ ਆਪਣੇ ਸਟੈਂਡ ਦੇ ਉੱਤੇ ਜਿੰਨਾ ਆਪਾਂ ਨੂੰ ਉਹ ਲੁੱਟ ਰਿਹਾ ਸੀਗਾ ਮੁਲਕ ਜਿੰਨਾ ਆਪਾਂ ਨੂੰ ਨੁਕਸਾਨ ਪਹੁੰਚਾ ਰਿਹਾ ਸੀ ਜਿਹੜਾ ਗਾਹਾਂ ਤੋਂ ਗਾਹਾਂ ਉਹ ਨੁਕਸਾਨ ਆਪਣੇ ਟ੍ਰੇਡ ਦੇ ਵਿੱਚ ਡੈਫੀਸਿਟ ਦੇ ਵਿੱਚ ਜਿਹੜੀ ਨੈਫਟਾ ਦੀ ਡੀਲ ਸੀਗੀ ਉਹ ਕੱਟ ਇਹਨੂੰ ਕਰਨੀ ਪਈ ਇਸੇ ਕਰਕੇ ਬਿਕੋਜ਼ ਉਹ ਡੀਲ ਚੰਗੀ ਨਹੀਂ ਸੀਗੀ ਸੋ ਪਰ ਜਿਹੜੀ COVID-19 ਉੱਪਰ ਹੋ ਗਈ ਉਹ ਤਾਂ ਪਰਮਾਤਮਾ ਦਾ ਸੀਗਾ ਉਹਦੇ ਵਿੱਚ ਕੋਈ ਵੀ ਕੁਛ ਨਹੀਂ ਕਰ ਸਕਦਾ ਸੀਗਾ ਉਹਦੇ ਨਾਲ ਜਿਹੜੀ ਇਹਦੀ ਨੈਗੋਸ਼ੀਏਸ਼ਨ ਸੀ ਉਹਨੂੰ ਥੋੜ੍ਹਾ ਇਫੈਕਟ ਪਿਆ ਪਰ
ਪਰ ਆਈ ਥਿੰਕ ਜੇ ਮੋਰੇ ਇਹਨੂੰ ਚਾਂਸ ਮਿਲ ਜਾਊਗਾ, ਜਿਹੜਾ ਟਾਈਮ ਹੈ ਅਸਲ ਚੱਲ ਰਿਹਾ, ਤੇ ਉਹ ਜਿਹੜੀ ਆਪਾਂ ਨੂੰ ਫਾਰਮਰਾਂ ਨੂੰ ਕੱਲਿਆਂ ਨੂੰ ਨਹੀਂ, ਸਾਰੀ ਮੁਲਕ ਨੂੰ, ਮੁਲਕ ਦਾ ਨੁਕਸਾਨ ਹੋਇਆ, ਤੇ ਸਟਰੋਂਗ ਲੀਡਰਸ਼ਿਪ ਆਪਾਂ ਨੂੰ ਫਿਕਸ ਕਰ ਸਕਦੀ ਹੈ ਜੀ। ਤੁਸੀਂ ਦੋ ਤਿੰਨ ਗੱਲਾਂ ਕੀਤੀਆਂ ਨੈਫਟਾ ਦੀ, ਤੇ ਕੀ ਇਹ ਜੋ ਪਾਲਿਸੀ ਸਨ ਇਹਨਾਂ ਦਾ ਕਿਸ ਤਰ੍ਹਾਂ ਦਾ ਇੰਪੈਕਟ ਹੋਇਆ, ਖਾਸ ਕਰਕੇ ਜਿੱਥੇ ਤੁਹਾਡੇ ਐਕਚੁਅਲ ਆਪਾਂ ਕਹਿ ਸਕਦੇ ਹਾਂ ਬੈਂਕ ਅਕਾਊਂਟਸ ਹਨ ਉਹਦੇ 'ਤੇ। ਗੱਲ ਇਸ ਤਰ੍ਹਾਂ ਜਾਰੀ ਰਹੇਗੀ, ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਤੁਸੀਂ ਦੋਨੋਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ। ਵਿਊਅਰਸ ਤੁਸੀਂ ਵੀ ਬਣੇ ਰਹੋ, ਤੁਹਾਡੇ ਕਾਲਸ ਵੀ ਚੁੱਕਾਂਗੇ, ਸਬਰ ਕਰੋ, ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਹੈ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਗੱਲ ਹੋ ਰਹੀ ਹੈ ਫਾਰਮਿੰਗ ਇੰਡਸਟਰੀ ਦੀ, ਅਤੇ ਕਿੱਥੇ ਫਾਰਮਰਸ ਆਪਣੀ ਵੋਟ ਪਾਉਣਗੇ ਕਮ ਨਵੰਬਰ 3rd। ਸਿਰਫ ਦੋ ਹਫ਼ਤੇ ਰਹਿ ਗਏ ਹੈ ਇਸ ਕੰਟਰੀ ਦੇ ਪ੍ਰੈਜ਼ੀਡੈਂਸ਼ਲ ਇਲੈਕਸ਼ਨ ਦੇ ਵਿੱਚ, ਅਤੇ ਇਹ ਜੋ ਗਰੁੱਪ ਹੈ ਹਿਸਟੋਰਿਕਲੀ ਰਿਪਬਲਿਕਨ ਲੀਨਿੰਗ ਰਿਹਾ ਹੈ, ਅਤੇ ਇਸ ਸਾਲ ਵੀ ਲੱਗਦਾ ਹੈ ਕਿ ਪ੍ਰੈਜ਼ੀਡੈਂਟ ਟਰੰਪ ਨੂੰ ਇਹਨਾਂ ਦੀ ਓਵਰਵੈਲਮਿੰਗ ਮੈਜੋਰਿਟੀ ਸਪੋਰਟ ਮਿਲੂਗੀ। ਸਾਡੇ ਨਾਲ ਪੈਨਲ ਜੁੜਿਆ ਹੋਇਆ ਸਰਬ ਤਿਆਰਾ ਜੀ, ਜੋ ਕਿ ਇੱਕ ਫਾਰਮਰ ਵੀ ਹਨ, ਆਲਮੋਸਟ 50 ਸਾਲਾਂ ਤੋਂ ਉਹਨਾਂ ਦੀ ਫੈਮਿਲੀ ਕੈਲੀਫੋਰਨੀਆ ਯੂਬਾ ਸਿਟੀ ਦੇ ਵਿੱਚ ਇਸ ਇੰਡਸਟਰੀ ਵਿੱਚ ਜੁੜੀ ਹੋਈ ਹੈ, ਐਂਡ ਆਫਕੋਰਸ ਮਿਸਟਰ ਪੁਸ਼ਪਿੰਦਰ ਪਾਤਰਾ ਜੀ, ਜੋ ਕਿ ਐਗਰੀਕਲਚਰ ਇੰਡਸਟਰੀ ਦੇ ਨਾਲ ਬਹੁਤ ਵਾਕਿਫ ਹਨ, ਯੂਨਾਈਟਿਡ ਸਟੇਟਸ ਡਿਪਾਰਟਮੈਂਟ ਆਫ ਐਗਰੀਕਲਚਰ ਦੇ ਨਾਲ ਰਹਿ ਚੁੱਕੇ ਹੈ ਆਲਮੋਸਟ 15 ਈਅਰਸ। ਤੁਹਾਨੂੰ ਦੋਨਾਂ ਨੂੰ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਸਵਾਗਤ। ਤੁਹਾਡੇ ਨਾਲ ਮੈਂ ਜ਼ਰੂਰ ਗੱਲ ਕਰਨਾ ਚਾਹੁੰਦੀ ਹਾਂ ਕੁਛ ਵੱਡੇ ਟੋਪਿਕਸ ਦੀ, ਖਾਸ ਕਰਕੇ ਨੈਫਟਾ ਦੀ, ਬਟ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਸੁਣ ਲੈਂਦੇ ਉਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਅਸ਼ਮਿਤਾ ਜੀ, ਮੈਂ ਡਾਕਟਰ ਬਾਜਵਾ ਸ਼ਿਕਾਗੋ ਤੋਂ ਬੋਲਦਾ। ਸਤਿ ਸ਼੍ਰੀ ਅਕਾਲ ਜੀ, ਦੱਸੋ ਤੁਹਾਡੇ ਕੀ ਓਪੀਨੀਅਨ ਸਨ? ਹਾਂਜੀ, ਮੈਂ ਸੁਣ ਰਿਹਾ ਸੀ ਅੱਜ ਤੁਹਾਡੇ ਪ੍ਰੋਗਰਾਮ 'ਚ, ਦੋਨਾਂ ਜਿਹੜੇ ਤੁਸੀਂ ਐਕਸਪਰਟ ਲਿਆਉਂਦੇ ਆ ਉਹਨਾਂ ਨੇ ਆਪਣੇ ਪੁਆਇੰਟ ਪ੍ਰਜੈਂਟ ਕੀਤੇ ਹੈ, ਤਾਂ ਮੇਰਾ ਤਾਂ ਕਹਿਣ ਦਾ ਮਤਲਬ ਸੀਗਾ ਕਿ ਵੋਟ ਅਸੀਂ ਜਿਹਨੂੰ ਮਰਜ਼ੀ ਪਾਈਏ, ਵੀ ਆਰ ਇੰਡੀਵਿਜੁਅਲ, ਪਰ ਜਿਹੜੀ ਕੋਵਿਡ ਚੱਲ ਰਹੀ ਹੈ ਆਪਣੇ ਕੰਟਰੀ 'ਚ, ਖਾਸ ਕਰਕੇ ਇਹਦਾ ਕਾਫੀ ਨੁਕਸਾਨ ਹੈ, ਕਿਉਂਕਿ ਮੈਂ ਐਪੀਡੀਮੋਲੋਜੀ 'ਚ ਪਹਿਲਾਂ ਕੰਮ ਵੀ ਕੀਤਾ ਔਰ ਮੈਨੂੰ ਇਹਦਾ ਥੋੜ੍ਹਾ ਅਭਿਆਸ ਹੈ ਜੀ। ਔਰ ਇਸ ਕਰਕੇ ਜਦੋਂ ਇਹ ਅਰਲੀ ਚੱਲੀ ਸੀ, ਅਗਰ ਅਸੀਂ ਉਦੋਂ ਬਹੁਤ ਅੱਛੀਆਂ ਪ੍ਰਿਕਾਸ਼ਨਸ ਲੈਂਦੇ, ਤਾਂ ਜਿਵੇਂ ਆਪਾਂ ਇੱਕ ਸੀਡ ਕਿਤੇ ਪਾਈਦਾ ਅਤੇ ਉਹਦੇ ਬੂਟੇ ਉੱਗਦੇ ਆ, ਜਿੰਨੇ ਤੁਸੀਂ ਜ਼ਿਆਦਾ ਸੀਡ ਪਾਓਗੇ ਉਨੇ ਉਹਦੇ ਜਿਹੜੇ ਹੈ ਬੂਟੇ ਜ਼ਿਆਦਾ ਉੱਗ ਜਾਣਗੇ। ਸੋ ਇਸ ਕਰਕੇ ਉਦੋਂ ਸਾਨੂੰ ਵਾਇਰਸ ਨੂੰ ਕੰਟਰੋਲ ਕਰਨਾ ਚਾਹੀਦਾ ਸੀ, ਜੇ ਸਾਡਾ ਉਹ ਬੇਸ ਲੈਵਲ 'ਤੇ ਇਨਫੈਕਸ਼ਨ ਘੱਟ ਹੁੰਦੀ ਤਾਂ ਉਹਨੇ ਉੱਤੇ ਨੂੰ ਘੱਟ ਜਾਣਾ ਸੀ ਜੀ। ਪਰ ਜਿਹੜੀ ਆਪਣੀ ਗੌਰਮੈਂਟ ਹੈ ਨੈਸ਼ਨਲ ਲੈਵਲ 'ਤੇ ਕੋਈ ਪਾਲਿਸੀ ਨਹੀਂ ਬਣੀ, ਰਾਦਰ ਜਿਹੜੀ ਸਾਡੀ ਅਮੈਰੀਕਾ ਇੱਕ ਵਰਲਡ ਦਾ ਲੀਡਰ ਹੈ, ਇਹਨਾਂ ਨੂੰ ਦੂਜੇ ਕੰਟਰੀਆਂ ਨੂੰ ਵੀ ਕਹਿ ਕੇ ਇੱਕ ਯੂਨੀਫਾਰਮ ਪਾਲਿਸੀ ਸਾਰੀ ਦੁਨੀਆ 'ਚ ਬਣਨੀ ਚਾਹੀਦੀ ਸੀ, ਜਿਹਦੇ ਨਾਲ ਕਿ ਸਾਰੇ ਆਪਣੀ ਪ੍ਰਿਕਾਸ਼ਨਸ ਲੈਂਦੇ, ਦੂਜਾ ਕਰਦੇ। ਹੁਣ ਦੇਖੋ ਨਾ, ਇਹ ਫਾਰਮਿੰਗ ਕਮਿਊਨਿਟੀ ਹੈ ਜਾਂ ਦੂਜਾ ਹੈ, ਉਹ ਫਸਲਾਂ ਨੂੰ ਤਾਂ ਕੋਵਿਡ ਨਹੀਂ ਲੱਗਿਆ ਜੀ, ਪਰ ਫਾਰਮ ਲੇਬਰ ਇਫੈਕਟ ਹੋਈ ਹੈ, ਗਰੀਬ ਬੰਦੇ ਸਿੱਕ ਹੋਏ ਹੈ, ਲੇਬਰ ਨਾਲ ਨਹੀਂ ਹੋਏਗਾ ਤੇ ਫਾਰਮ ਤੇ ਕੰਮ ਨਹੀਂ ਹੋਏਗਾ। ਹੁਣ ਫੂਡ ਜਿਹੜੇ ਲੈਣ ਵਾਲੇ ਲੋਕ ਹੈ ਉਹਨਾਂ ਦੀ ਨੌਕਰੀ ਹੈ ਨਹੀਂ ਹੈ, ਇਸ ਕਰਕੇ ਉਹਨਾਂ ਦੀ ਬਾਇੰਗ ਪਾਵਰ ਨਹੀਂ ਹੈ। ਸੋ ਅਗਰ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰੀਏ ਤਾਂ ਮੈਂ ਕੋਈ ਵੀ ਐਡਮਿਨਿਸਟ੍ਰੇਸ਼ਨ ਹੋਵੇ, ਆਈ ਬਲੇਮ ਦਾ ਐਡਮਿਨਿਸਟ੍ਰੇਸ਼ਨ ਟੂ ਨਾਟ ਟੇਕਿੰਗ ਦਾ ਅਰਲੀ ਸਟੈਪਸ। ਔਰ ਅੱਜ ਤੱਕ ਵੀ 2.5 ਲੱਖ ਬੰਦਾ ਆਲਮੋਸਟ ਮਰ ਚੁੱਕਿਆ ਹੈ, ਕਿਸੇ ਦੇ ਮਾਂ ਬਾਪ ਹੈ, ਕਿਸੇ ਦੇ ਧੀਆਂ ਪੁੱਤ ਹੈ। ਇਹ ਜਿਹੜੀ ਬਿਮਾਰੀ ਹੈ ਕਿਸੇ ਨੂੰ ਡਿਫਰੈਂਸ਼ੀਏਟ ਨਹੀਂ ਕਰਦੀ ਜੀ, ਔਰ ਖਾਸ ਕਰਕੇ ਜਿਹੜੇ ਪੂਅਰ ਲੋਕ ਆ, ਅਗਰ ਉਹਨਾਂ ਦੀ ਕਮਿਊਨਿਟੀ ਦੇ ਵਿੱਚ ਹੈਗਾ, ਦੇ ਆਰ 80-90% ਪੀਪਲ, ਦੇ ਆਰ ਆਵਰ ਮਾਰਕੀਟ, ਉਹ ਹਰ ਇੱਕ ਚੀਜ਼ ਫਾਰਮਰ ਦੀ, ਦੂਜੇ ਦੀ, ਕੱਪੜੇ ਵਾਲੇ ਦੀ, ਉਹ ਖਰੀਦਦੇ ਆ। ਅਗਰ ਅੱਜ ਉਹਨਾਂ ਨੂੰ ਇੱਕ ਲੋੜ ਪਈ ਹੈ ਤੇ ਕੰਟਰੀ ਸਾਡਾ ਇੱਕ ਰਿਚੈਸਟ ਕੰਟਰੀ ਹੋਣ ਦੇ ਨਾਤੇ ਸਾਡੀ ਗਵਰਨਮੈਂਟ ਦਾ ਇੱਕ ਫਰਜ਼ ਬਣਦਾ ਸੀ ਉਹਨਾਂ ਦੀ ਸਪੋਰਟ ਕੀਤੀ ਜਾਵੇ। ਆਹ ਹੁਣ ਸਟਿਮੂਲਸ ਪੈਕੇਜ ਹੈ ਜਿਹਦੇ ਤੇ ਪੋਲੀਟੀਸ਼ੀਅਨ ਲੜੀ ਜਾ ਰਹੇ ਹੈ ਕੀ ਕਿਆ ਲੋਕਾਂ ਨੂੰ ਲੋੜ ਨਹੀਂ ਹੈ। ਸੋ ਜੀ, ਮੈਂ ਇੰਨਾ ਹੀ ਕਹਿੰਦਾ, ਕਾਲ ਬੰਦ ਕਰਦਾ, ਵੀ ਹੋਰ ਲੋਕਾਂ ਨੇ ਵੀ ਕਾਲ ਕਰਨੀ ਹੈ। ਥੈਂਕ ਯੂ ਸੋ ਮਚ ਡਾਕਟਰ ਬਾਜਵਾ ਤੁਹਾਡੇ ਵਿਊਜ਼ ਲਈ। ਆਈ ਥਿੰਕ ਇਹਨਾਂ ਦੇ ਕੋਮੈਂਟ ਤੋਂ ਮੈਂ ਇੱਕ ਚੀਜ਼ ਜ਼ਰੂਰ ਉਹਦੇ 'ਤੇ ਗੌਰ ਕਰਨਾ ਚਾਹਾਂਗੀ ਕਿ ਯੂਨਾਈਟਿਡ ਸਟੇਟਸ ਹੋਰ ਕੰਟਰੀਜ਼ ਦੇ ਨਾਲ ਕਿਸ ਤਰ੍ਹਾਂ ਜੁੜ ਕੇ ਅੱਗੇ ਵੱਧਦਾ ਹੈ ਇੱਕ ਲੀਡਰ ਦੇ ਤੌਰ 'ਤੇ। ਐਂਡ ਆਈ ਥਿੰਕ ਜਿੱਥੇ ਫਾਰਮਿੰਗ ਦੀ ਗੱਲ ਆਉਂਦੀ ਹੈ, ਸਰਬ ਤਿਆਰਾ ਜੀ, ਤੁਸੀਂ ਨੈਫਟਾ ਦੀ ਗੱਲ ਛੇੜੀ ਸੀ, ਮੈਂ ਪੁਸ਼ਪਿੰਦਰ ਜੀ ਤੋਂ ਇਹ ਸਵਾਲ ਪੁੱਛਣਾ ਚਾਹੁੰਦੀ ਹਾਂ ਨੈਫਟਾ ਨੂੰ ਲੈ ਕੇ। ਪੁਸ਼ਪਿੰਦਰ ਜੀ, ਤੁਸੀਂ ਐਗਰੀਕਲਚਰ ਇੰਡਸਟਰੀ ਦੇ ਐਕਸਪਰਟ ਹੈਗੇ, ਤੁਸੀਂ ਇਸ ਚੀਜ਼ ਨੂੰ ਸਾਡੇ ਲਈ, ਸਾਡੇ
ਤੁਹਾਡੇ ਵਿਊਅਰਸ ਲਈ ਸਾਦੇ ਸ਼ਬਦਾਂ 'ਚ ਹੋਪਫੁਲੀ ਸਾਨੂੰ ਐਕਸਪਲੇਨ ਕਰ ਸਕਦੇ ਹੋ। ਨੈਫਟਾ ਜੋ ਨਾਰਥ ਅਮਰੀਕਨ ਫਰੀ ਟ੍ਰੇਡ ਐਗਰੀਮੈਂਟ ਸੀਗਾ ਜੋ ਇਸ ਵੇਲੇ ਜਾਰੀ ਨਹੀਂ ਹੈ, ਪ੍ਰੈਜ਼ੀਡੈਂਟ ਟਰੰਪ ਨੇ ਇਸ ਐਗਰੀਮੈਂਟ ਨੂੰ ਕੈਂਸਲ ਕਰਤਾ ਸੀ ਕੁਛ ਸਾਲ ਪਹਿਲੇ। ਪ੍ਰੋਜ਼ ਐਂਡ ਕੌਨਸ ਐਗਰੀਕਲਚਰ ਅਤੇ ਫਾਰਮਿੰਗ ਇੰਡਸਟਰੀ ਲਈ ਨੈਫਟਾ ਐਗਰੀਮੈਂਟ ਕਿੰਨਾ ਕੁ ਫਾਇਦੇਮੰਦ ਸੀਗਾ ਜਾਂ ਕਿੰਨਾ ਕੁ ਹੁਣ ਫਾਇਦੇਮੰਦ ਹੈ ਇਸ ਇੰਡਸਟਰੀ ਲਈ ਕਿ ਇਹ ਐਗਰੀਮੈਂਟ ਕੈਂਸਲ ਹੋ ਚੁੱਕਿਆ? ਓਨੈਸਟਲੀ ਅਸ਼ਮਿਤਾ ਜੀ, ਮੈਨੂੰ ਨਹੀਂ ਲੱਗਦਾ ਕੋਈ ਬਿਗ ਚੇਂਜ ਆਈ ਆ ਉਹਦੇ ਵਿੱਚ, ਕਿਉਂਕਿ ਜੇ ਤੁਸੀਂ ਨੰਬਰਸ ਵੇਖੋ ਮੈਕਸੀਕੋ ਤੇ ਕੈਨੇਡਾ ਨੂੰ ਆਪਾਂ ਪ੍ਰੋਪਰ ਐਕਸਪੋਰਟ ਪਹਿਲਾਂ ਵੀ ਕਰ ਰਹੇ ਸੀ ਹੁਣ ਵੀ ਕਰ ਰਹੇ ਹਾਂ, ਸਿਰਫ ਥੋੜਾ ਜਿਹਾ ਵਿੱਚ ਦੀ ਡਿਸਰਪਸ਼ਨ ਆਈ ਸੀਗੀ ਕਿਉਂਕਿ ਕੁਛ ਚਿਰ ਲਈ ਕੁਛ ਟੈਰਿਫ ਜੇ ਲੱਗੇ ਸੀ, ਥੋੜੇ ਚਿਰ ਲਈ ਸੀਗੇ, ਫਿਰ ਉਹ ਬੰਦ ਹੋ ਗਏ ਸੀਗੇ। ਸੋ ਕੈਨੇਡਾ ਐਂਡ ਮੈਕਸੀਕੋ ਨਾਲ ਆਪਣਾ ਰਿਲੇਸ਼ਨਸ਼ਿਪ ਥੋੜਾ ਬਹੁਤ ਮਤਲਬ ਐਕਚੁਅਲੀ ਜਿੱਥੇ ਉਹ ਗਰੋਥ ਹੋਣੀ ਚਾਹੀਦੀ ਸੀ ਉਹ ਗਰੋਥ ਹੋਈ ਨਹੀਂ। ਡਿਮਾਂਡ ਵਧੀ ਆ, ਸੋ ਕਿਉਂਕਿ ਗਰੋਥ ਦਾ ਜੇ ਤੁਸੀਂ ਕਰਵ ਦੇਖੋ ਹੁਣ ਤੋਂ 50 ਸਾਲ ਤੋਂ ਲੈ ਕੇ ਹੁਣ ਤੱਕ ਲਗਾਤਾਰ ਉੱਪਰ ਜਾ ਰਿਹਾ, ਪਰ ਪਿਛਲੇ 4-5 ਸਾਲਾਂ ਤੋਂ ਉਹ ਸਟੇਬਲ ਜਿਹਾ ਹੋ ਗਿਆ, ਉੱਪਰ ਨਹੀਂ ਗਿਆ ਜਿੱਥੇ ਉੱਪਰ ਜਾਣਾ ਚਾਹੀਦਾ ਸੀ, ਪਰ ਜਿੱਥੇ ਚਾਈਨਾ ਤੇ ਯੂਰਪ ਦੇ ਵਿੱਚ ਉਹ ਥੱਲੇ ਗਿਆ, ਉਹ ਈਵਨ ਕੋਰੀਆ ਤੇ ਜਾਪਾਨ ਚ ਵੀ ਉਹ ਥੱਲੇ ਗਿਆ, ਜਾਪਾਨ ਚ ਬਹੁਤ ਜ਼ਿਆਦਾ ਥੱਲੇ ਗਿਆ, ਜਾਪਾਨ ਆਪਣਾ ਨੰਬਰ 5 ਇੰਪੋਰਟਰ ਆ। ਹੁਣ ਹੋਇਆ ਕਿ ਚਾਈਨਾ ਨੇ ਆਪਣੇ ਤੋਂ ਜਦੋਂ ਸਮਾਨ ਨਹੀਂ ਲਿਆ, ਉਹਨੇ ਕੀ ਕੀਤਾ, ਉਹਨੇ ਦੂਜੀਆਂ ਮਾਰਕੀਟਸ ਵਿੱਚ ਸਮਾਨ ਲੱਭਣਾ ਸ਼ੁਰੂ ਕਰਤਾ। ਸੋ ਕੀ ਆ, ਜਦੋਂ ਅਸੀਂ ਕੋਈ ਨਵੀਂ ਮਾਰਕੀਟ ਐਸਟੈਬਲਿਸ਼ ਕਰਦੇ ਹਾਂ ਅਸ਼ਮਿਤਾ ਜੀ, ਸਾਨੂੰ ਕਈ ਵਾਰੀ 10-10 ਸਾਲ ਲੱਗ ਜਾਂਦੇ ਨੀਗੋਸ਼ੀਏਟ ਕਰਦਿਆਂ ਨੂੰ। ਜਦੋਂ ਮਾਰਕੀਟ ਆਪਾਂ ਕੋਈ ਏਦਾਂ ਛੱਡ ਦਿੰਦੇ ਹਾਂ ਤੇ ਉਹ ਇੱਕ ਸਾਲ 'ਚ ਆਪਾਂ ਆਪਣੀ ਮਾਰਕੀਟ ਖਰਾਬ ਕਰ ਲੈਂਦੇ ਹਾਂ, ਉਹ ਜਿਹੜਾ ਇੰਪੋਰਟਰ ਕੰਟਰੀ ਆ ਉਹ ਨਵੇਂ ਬਾਇਰ ਲੱਭ ਲੈਂਦਾ। ਸੋ ਨਵੇਂ ਸਿਰਫ ਫਿਰ ਮਾਰਕੀਟ ਬਣਾਉਣ ਲਈ ਆਪਾਂ ਕਿੰਨੇ ਸਾਲ ਪਿੱਛੇ ਚਲੇ ਜਾਂਦੇ ਜੀ। ਐਂਡ ਆਈ ਥਿੰਕ ਜਿੱਥੇ ਚਾਈਨਾ ਦੀ ਗੱਲ ਆਉਂਦੀ ਹੈ, ਖਾਸ ਕਰਕੇ ਜੋ ਸੋਇਬੀਨਸ ਦੀ ਕਰੋਪ ਸੀਗੀ ਉਹ ਬਹੁਤ ਵੱਡਾ ਉਹਨਾਂ ਨੇ ਲੋਸ ਯੂਨਾਈਟਿਡ ਸਟੇਟਸ ਵਿੱਚ ਇਨ ਟਰਮਸ ਆਫ ਐਕਸਪੋਰਟਸ ਫੇਸ ਕੀਤਾ। ਐਂਡ ਆਈ ਬਿਲੀਵ ਚਾਈਨਾ ਇਸ ਵੇਲੇ ਰੈਕਰਡ ਨੰਬਰ ਸੋਇਬੀਨ ਕਰੋਪਸ ਲੈ ਰਿਹਾ, ਆਈ ਬਿਲੀਵ ਫਰੋਮ ਬ੍ਰਾਜ਼ੀਲ ਅਮੰਗ ਅਦਰ ਕੰਟਰੀਜ਼ ਬਟ ਨਾਟ ਦ ਯੂਨਾਈਟਿਡ ਸਟੇਟਸ। ਸਰਵ ਤਿਆਰਾ ਜੀ, ਮੈਂ ਤੁਹਾਡੇ ਨਾਲ ਅਗਲਾ ਸਵਾਲ ਪੁੱਛਣਾ ਚਾਹਾਂਗੀ। ਜਿੱਥੇ ਇੱਕ ਪਾਸੇ ਸਾਡੀ ਯੂ ਨੋ ਅਬਿਲਿਟੀ ਟੂ ਵਰਕ ਵਿਦ ਆਰ ਨੇਬਰਸ ਜਿਸ ਤਰ੍ਹਾਂ ਨੈਫਟਾ ਸਾਨੂੰ ਦਿੰਦੀ ਸੀ, ਇੱਕ ਤਰਫ ਸਾਡੇ ਜੋ ਨੇਬਰ ਸਾਨੂੰ ਲੇਬਰ ਸਪੋਰਟ ਪ੍ਰੋਵਾਈਡ ਕਰਦੇ ਹੈ। ਵੰਸ ਅਗੇਨ ਮੈਂ ਵਿਊਅਰਸ ਦੇ ਬੈਨੀਫਿਟ ਲਈ ਕਹਿਣਾ ਚਾਹੁੰਦੀ ਹਾਂ, ਤੁਹਾਡੀ ਫੈਮਿਲੀ ਫਾਰਮਿੰਗ ਇੰਡਸਟਰੀ ਵਿੱਚ ਆਲਮੋਸਟ 50 ਸਾਲਾਂ ਤੋਂ ਨਾਰਦਰਨ ਕੈਲੀਫੋਰਨੀਆ ਦੇ ਵਿੱਚ ਕੰਮ ਕਰ ਰਹੀ ਹੈ। ਅਫਕੋਰਸ ਇੰਨੇ ਵੱਡੇ ਲੈਵਲ 'ਤੇ ਫਾਰਮਿੰਗ ਨੂੰ ਸਸਟੇਨ ਕਰਨਾ, ਦੈਟ ਮੀਨਸ ਕਿ ਤੁਹਾਨੂੰ ਲੇਬਰ ਫੋਰਸ ਵੀ ਚਾਹੀਦੀ ਹੋਣੀ ਹੈ, ਇੱਕ ਇਹੋ ਜਿਹੀ ਲੇਬਰ ਫੋਰਸ ਜੋ ਤੁਹਾਡੇ ਫਾਈਨੈਂਸ਼ਲੀ ਤੁਸੀਂ ਜਿਹਨੂੰ ਜਸਟੀਫਾਈ ਕਰ ਸਕੋ। ਪ੍ਰੈਜ਼ੀਡੈਂਟ ਟਰੰਪ ਦੀ ਇਮੀਗ੍ਰੇਸ਼ਨ ਪਾਲਿਸੀਜ਼ ਨੇ ਤੁਹਾਡੀ ਲੇਬਰ ਫੋਰਸ ਨੂੰ ਕਿਸ ਤਰ੍ਹਾਂ ਅਫੈਕਟ ਕੀਤਾ ਹੈ? ਜਿਹੜੀ ਲੇਬਰ ਫੋਰਸ ਆ ਉਹਦੀ ਇਫੈਕਟ ਤਾਂ ਹੋਈ ਆ, ਪਰ ਜਿਹੜੀ ਗੁੱਡ ਲੇਬਰ ਜਿਹੜੀ ਆਪਾਂ ਨੂੰ ਚਾਹੀਦੀ ਆ ਅਮਰੀਕਾ ਦੇ ਵਿੱਚ ਵਰਕਿੰਗ ਦੇ ਲਈ, ਉਹ ਲੇਬਰ ਜਿਹੜੀ ਹੈਗੀ ਆ ਉਹ ਆਪਾਂ ਕਾਫੀ ਇੱਥੇ ਹੈਗੇ ਪਰ ਐਕਸਪੈਂਸਿਵ ਹੋ ਚੁੱਕੀ ਆ, ਬਿਕੋਜ਼ ਮਿਨੀਮਮ ਵੇਜ ਬਹੁਤ ਵਧਾ ਦਿੱਤੇ ਗਏ ਆ, ਉਹਦੇ ਨਾਲ ਕਾਸਟ ਜਿਹੜੀ ਫਾਰਮਰ ਦੀ ਵੱਧ ਰਹੀ ਆ, ਤਾਂ ਜਿਹੜੀ ਸਾਡਾ ਇਨਕਮ ਆ ਉਹ ਬਹੁਤ ਘਟੀ ਗਈ ਹੈ, ਘੱਟ ਰਹੀ ਹੈ ਇਸ ਕਰਕੇ, ਬਿਕੋਜ਼ ਇਹ ਇਲੀਗਲ ਏਲੀਅਨ ਆਪਣੇ ਇਲੀਗਲ ਜਿੱਦਾਂ ਆਪਣੇ ਆਉਂਦੇ ਜੇ ਇਮੀਗ੍ਰੇਟ ਵਰਕਰ ਜਿਹੜੇ ਆ ਉਹਨਾਂ ਦੇ ਨਾਲ ਜਿਹੜਾ ਇਫੈਕਟ ਇੰਨਾ ਸੀਗਾ ਕਿ ਉਹ ਲੇਬਰ ਥੋੜ੍ਹੀ ਜਿਹੜੀ ਆ ਚੀਪ ਰਹਿੰਦੀ ਸੀਗੀ, ਪਰ ਜੇ ਤੁਸੀਂ ਕੰਮ ਸਾਰੇ ਸਹੀ ਕਰਨੇ ਆ ਤੁਹਾਨੂੰ ਸਾਰਾ ਕੰਮ ਤਾਂ ਲੀਗਲ ਕਰਨਾ ਪਊਗਾ, ਬਿਕੋਜ਼ ਜੇ ਤੁਸੀਂ ਇਮੀਗ੍ਰੇਟ ਪੀਪਲ ਜਿਹੜੇ ਤੁਹਾਡੇ ਕੰਮ ਕਰਨ ਆਉਂਦੇ ਆ ਜੇ ਤੁਸੀਂ ਉਹਨਾਂ ਨੂੰ ਲੀਗਲੀ ਨਹੀਂ ਰੱਖਦੇ ਤਾਂ ਤੁਹਾਨੂੰ ਫਾਈਨਸ ਵਗੈਰਾ ਇੰਨੇ ਹੋ ਰਹੇ ਆ, ਤਾਂ ਉਹ ਤੁਸੀਂ ਹੁਣ ਜਿਹੜਾ ਹੁਣ ਸਿਸਟਮ ਆ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਸਾਰਾ ਕੰਮ ਲੀਗਲ ਕਰਨਾ ਪਊਗਾ। ਤੇ ਉਹ ਟਰੰਪ ਦੀ ਪਾਲਿਸੀ ਦੇ ਵਿੱਚ ਇਹ ਸੀਗਾ ਵੀ ਇਹ ਨਹੀਂ ਉਹਨੇ ਕਿਹਾ ਸੀਗਾ ਵੀ ਇਹ ਬੰਦੇ ਆਓ ਨਾ ਲਿਆਓ ਨਾ, ਪਰ ਸਾਨੂੰ ਇਹ ਵੀ ਆਪਸ਼ਨਸ ਹੈਗੀਆਂ, ਅਸੀਂ ਲੇਬਰਸ ਮੰਗਾ ਸਕਦੇ ਹਾਂ ਉੱਥੋਂ, ਪਰ ਉਹ ਜਿਹੜੀ ਲੇਬਰਸ ਅਸੀਂ ਜਦੋਂ ਮੰਗਾਉਂਦੇ ਹਾਂ ਉਹ ਐਕਸਪੈਂਸਿਵ ਬਹੁਤ ਹੋ ਜਾਂਦੀ ਹੈ। ਫਾਰਮਰਾਂ ਦੇ ਕੋਲ ਕੋਟਾ ਸਿਸਟਮ ਹੈਗਾ ਜਿਹਦੇ ਵਿੱਚ ਉਹ ਮੈਕਸੀਕੋ ਤੋਂ ਜਾਂ ਹੋਰ ਕੰਟਰੀਆਂ ਦੇ ਵਿੱਚੋਂ ਤੇ
2 ਤੋਂ 3 ਮਹੀਨੇ ਦੇ ਲਈ ਲੇਬਰ ਮੰਗਾ ਸਕਦੇ ਆ ਜੀ ਪਰ ਉਹ ਵੈਰੀ ਐਕਸਪੈਂਸਿਵ ਆ ਜੀ ਸਰ ਤਿਆਰਾ ਜੀ ਆਪਾਂ ਟਰੰਪ ਦੀ ਪਾਲਿਸੀਜ਼ ਤੇ ਉਹਨਾਂ ਦੇ ਇੰਪੈਕਟ ਦੀ ਗੱਲ ਕੀਤੀ ਬਟ ਅਗਰ ਆਪਾਂ ਦੂਜੇ ਪਾਸੇ ਇਸ ਕਨਵਰਸੇਸ਼ਨ ਨੂੰ ਲੈ ਕੇ ਜਾਈਏ ਜੋ ਬਾਈਡਨ ਦੇ ਖਿਲਾਫ ਇਸ ਇੰਡਸਟਰੀ ਤੋਂ ਜੋ ਸਭ ਤੋਂ ਵੱਡੇ ਆਪਾਂ ਕਹਿ ਸਕਦੇ ਹਾਂ ਓਬਜੈਕਸ਼ਨਸ ਸਾਨੂੰ ਸੁਣਨ ਨੂੰ ਮਿਲੀਆਂ ਉਹ ਇਹ ਹੈਗੀ ਕਿ ਜੋ ਬਾਈਡਨ ਇਨਵਾਇਰਮੈਂਟਲ ਪਾਲਿਸੀਜ਼ ਨੂੰ ਲੈ ਕੇ ਰੈਗੂਲੇਸ਼ਨਸ ਨੂੰ ਵਧਾਏਗਾ ਉਹ ਚੀਜ਼ ਫਾਰਮਰਸ ਨੂੰ ਹਰਟ ਕਰ ਸਕਦੀ ਹੈ ਅਤੇ ਟੈਕਸਿਸ ਨੂੰ ਵਧਾਏਗਾ ਮੈਂ ਖਾਸ ਕਰਕੇ ਇਨਵਾਇਰਮੈਂਟਲ ਰੈਗੂਲੇਸ਼ਨ ਦੀ ਗੱਲ ਕਰਨਾ ਚਾਹੁੰਦੀ ਹਾਂ ਬਿਕੋਜ਼ ਜੋ ਬਾਈਡਨ ਦੇ ਕੈਂਪ ਨੇ ਇਸ ਚੀਜ਼ 'ਤੇ ਰਿਸਪੋਂਡ ਕੀਤਾ ਹੈ ਕਿ ਉਹਨਾਂ ਦੀ ਕਲਾਈਮੇਟ ਚੇਂਜ ਦੀ ਜੋ ਪੋਲਿਸੀਜ਼ ਹਨ ਉਹਨਾਂ ਦੀ ਜੋ ਇਨਵਾਇਰਮੈਂਟਲ ਰੈਗੂਲੇਸ਼ਨਸ ਹਨ ਐਕਚੁਅਲੀ ਫਾਰਮਰਸ ਦੀ ਕਰੋਪਸ ਨੂੰ ਪ੍ਰੋਟੈਕਟ ਕਰ ਸਕਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਐਂਡ ਆਪਾਂ ਇਹ ਓਬਜੈਕਟਿਵਲੀ ਕਹਿ ਸਕਦੇ ਹਾਂ ਕਿ ਇਹ ਕਲਾਈਮੇਟ ਚੇਂਜ ਹੋ ਰਿਹਾ ਹੈ ਜਿਸ ਤਰ੍ਹਾਂ ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਇਸ ਸਾਲ ਫਾਇਰਸ ਨੂੰ ਵੇਖਣ ਨੂੰ ਮਿਲਿਆ ਹਿਸਟੋਰਿਕ ਰੈਕਰਡ ਬ੍ਰੇਕਿੰਗ ਨੰਬਰ ਆਫ ਫਾਇਰਸ ਸੋ ਡੈਫੀਨੇਟਲੀ ਕਲਾਈਮੇਟ ਕੁਛ ਡੇਂਜਰ ਪੋਜ਼ ਕਰਦਾ ਹੈ ਫਾਰਮਰਸ ਨੂੰ ਅਤੇ ਉਹਨਾਂ ਦੀ ਫਸਲਾਂ ਨੂੰ ਤੁਸੀਂ ਜੋ ਬਾਈਡਨ ਦੇ ਅਗਰ ਜੋ ਬਾਈਡਨ 'ਤੇ ਪੋਲਿਸੀਜ਼ 'ਤੇ ਸਾਨੂੰ ਕੋਮੈਂਟ ਦੇਣਾ ਹੋਏ ਇੱਕ ਫਾਰਮਰ ਹੋਣ ਦੇ ਨਾਤੇ ਇੱਕ ਬਿਜ਼ਨਸਮੈਨ ਹੋਣ ਦੇ ਨਾਤੇ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਜੀ ਉਹਦੀ ਪਾਲਿਸੀ ਜਿਹੜੀ ਹੈਗੀ ਆ 3 ਵਾਰੀ ਪਿਛਲੀ ਹਫ਼ਤੇ ਦੇ ਵਿੱਚ ਬਦਲ ਚੁੱਕੀ ਆ ਮੈਂ ਤਾਂ ਉਸ ਚੀਜ਼ 'ਤੇ ਬਿਲੀਵ ਕਰਦਾ ਜੇ ਪਾਲਿਸੀ ਬੰਦਾ ਬਣਾਵੇ ਉਹਨੂੰ ਬੰਦੇ ਨੂੰ ਉਹ ਪਾਲਿਸੀ ਤੋਰ ਚਾੜ ਕਰਨ ਚਾਹੁੰਦੀ ਚਾਹੀਦੀ ਇੱਕ ਦਿਨ ਤਾਂ ਉਹ ਕਹਿੰਦੇ ਫਰੈਕਿੰਗ ਨਹੀਂ ਕਰਨੀ ਦੂਜੇ ਦਿਨ ਉਹ ਬਦਲ ਜਾਂਦੇ ਆ ਫਰੈਕਿੰਗ ਕਰਨੀ ਆ ਤੇਲ ਦੀ ਜਿਹੜੀ ਆ ਅਤੇ ਮੈਨੂੰ ਇਸ ਗੱਲ ਦੀ ਇੱਕ ਪਾਲਿਸੀ ਹੋਣੀ ਚਾਹੀਦੀ ਤਾਂ ਬੰਦਾ ਉਹਦੀ ਡਿਸੀਜਨ ਤੁਸੀਂ ਗੱਲ ਕੀਤੀ ਫਾਇਰ ਸੀ ਕੈਲੀਫੋਰਨੀਆ ਦੀ ਇਹ ਅੱਜ ਦੀ ਪ੍ਰੋਬਲਮ ਨਹੀਂ ਇਹ 40 ਸਾਲਾਂ ਤੋਂ ਜਿਹੜੇ ਆਪਾਂ ਫਾਇਰ ਅੱਗੇ 40 ਸਾਲ ਪਹਿਲਾਂ ਇਹ ਸਾਡੇ ਅਮੈਰੀਕਾ ਦੇ ਵਿੱਚ ਯੂਨਾਈਟਿਡ ਸਟੇਟ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਜੰਗਲਾਂ ਦੇ ਵਿੱਚ ਫਾਇਰ ਸਟ੍ਰਿਪਸ ਲਾਉਂਦੇ ਹੁੰਦੇ ਸੀਗੇ ਉਹ 100-100, 200-200 ਫੁੱਟ ਵਿੱਚੋਂ ਉਹਨੂੰ ਆਪਣੇ ਲੰਬਰ ਨੂੰ ਟ੍ਰਿਮ ਕਰਕੇ ਫਾਇਰ ਬ੍ਰੇਕਸ ਬਣਾਉਂਦੇ ਹੁੰਦੇ ਸੀ ਇਹ ਪਿਛਲੇ 40 ਸਾਲਾਂ ਦੇ ਵਿੱਚੋਂ ਜਿਹੜੇ ਬਾਇਓਲੋਜਿਸਟ ਆ ਉਹਨੇ ਆਪਣੇ ਡੈਮੋਕ੍ਰੈਟ ਸਿਸਟਮ ਦੇ ਹਿਸਾਬ ਨਾਲ ਉਹ ਸਾਰਾ ਕੁਝ ਬੰਦ ਕਰਤਾ ਐਸੇ ਕਰਕੇ ਨਾ ਉਹ ਟ੍ਰੀਅਰ ਦੀ ਕੋਈ ਪ੍ਰੂਣੀ ਹੋ ਸਕਦੀ ਆ ਨਾ ਉਹ ਕਰ ਦਿੰਦੇ ਆ ਸੋ ਜਦੋਂ ਮਾੜਾ ਜਿਹਾ ਵੀ ਕਿਤੇ ਕੋਈ ਸਪਾਰਕ ਜਾਂ ਦੋ ਚੀਜ਼ਾਂ ਦੋ ਲੱਕੜੀਆਂ ਇੰਨਾ ਘਾਹ ਆ ਉਹਦੇ ਅੱਗੇ ਕਲੀਨਅਪ ਹੁੰਦੀ ਸੀ ਉਹ ਨਹੀਂ ਹੋਣ ਕਰਕੇ ਇਹ ਪ੍ਰੋਬਲਮਾਂ ਪੈ ਰਹੀਆਂ ਨਹੀਂ ਤਾਂ ਜਿਹੜਾ 200 ਮਿਲੀਅਨ ਏਕੜ ਜਾ ਕੇ ਲੂ ਹੋਇਆ ਰੈਕਰਡ ਬ੍ਰੇਕਿੰਗ ਹੋਇਆ ਲੱਕੜੀ ਅਸੀਂ ਸਾਰੇ ਇੱਥੇ ਕੈਲੀਫੋਰਨੀਆ ਦੇ ਵਿੱਚ ਬਚ ਗਏ ਸਮਾਗ ਜਿੰਨੀ ਇੱਥੇ ਹੋ ਗਈ ਸੀ ਤਾਂ ਜੋ ਸਾਡੇ ਕਰਾਪਸ ਨੂੰ ਇਫੈਕਟ ਹੋਇਆ ਉਸ ਚੀਜ਼ ਦੇ ਨਾਲ ਇੰਨਾ ਸਾਨੂੰ ਚਾਈਨਾ ਨੇ ਜਾਂ ਚਾਈਨਾ ਦੇ ਟ੍ਰੇਡ ਨੇ ਇੰਨੀ ਇਫੈਕਟ ਕੀਤਾ ਜਿੰਨਾ ਸਾਨੂੰ ਇਸ ਕੰਮ ਨੇ ਇਫੈਕਟ ਕੀਤਾ ਇੱਥੇ ਸਾਡੇ ਕਰਾਪ ਸਾਰਿਆਂ ਦੇ ਡਾਊਨ ਇਸ ਕਰਕੇ ਕਰਾਪ ਲੱਗੇ ਆ ਕਈ ਚੀਜ਼ਾਂ ਲੱਗਦੀਆਂ ਸੀ ਆਪਣੇ ਕਰਾਪਸ ਹਾਏ ਆ ਪਰ ਨਹੀਂ ਉਹਨਾਂ ਦੇ ਜਿਹੜੇ ਨੰਬਰਸ ਆ ਉਹ ਲੋਅਰ ਆ ਰਹੇ ਆ ਇਸ ਕਰਕੇ ਬਿਕੋਜ਼ ਸਾਡਾ ਜਿਹੜਾ ਪੋਲੂਸ਼ਨ ਸਿਸਟਮ ਪੋਲੂਸ਼ਨ ਇੱਥੇ ਸੀਗਾ ਉਹਦੇ ਕਰਕੇ ਆਪਾਂ ਨੂੰ ਬਹੁਤ ਇਫੈਕਟ ਪਿਆ ਸੋ ਸਰਬਜੀ ਮੈਂ ਇਸ ਤੁਹਾਡੇ ਸਟੇਟਮੈਂਟ ਦੇ ਮੁਤਾਬਿਕ ਤਾਂ ਫਿਰ ਤੁਹਾਨੂੰ ਜੋ ਬਾਈਡਨ ਦੀ ਇਨਵਾਇਰਮੈਂਟਲ ਰੈਗੂਲੇਸ਼ਨਸ ਦੇ ਨਾਲ ਖੁਸ਼ੀ ਹੋਣੀ ਚਾਹੀਦੀ ਹੈ ਨੋ ਕਿ ਉਹ ਇਸੇ ਚੀਜ਼ ਨੂੰ ਤੁਹਾਨੂੰ ਪ੍ਰੋਟੈਕਟ ਕਰਨ ਲਈ ਇਸ ਤਰ੍ਹਾਂ ਦੀ ਪੋਲਿਸੀਜ਼ ਬਣਾ ਰਿਹਾ ਬਟ ਫਿਰ ਵੀ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਜੋ ਉਹਨਾਂ ਦੀ ਇਨਵਾਇਰਮੈਂਟਲ ਰੈਗੂਲੇਸ਼ਨਸ ਹਨ ਓਵਰਆਲ ਫਾਰਮਰਸ ਉਹਨਾਂ ਦੇ ਨਾਲ ਖੁਸ਼ ਨਹੀਂ ਹੈਗੇ ਨਹੀਂ ਤੁਸੀਂ ਮੈਨੂੰ ਮਿਸਅੰਡਰਸਟੈਂਡ ਕਰ ਰਹੇ ਹੋ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਜਿਹੜੀ ਡੈਮੋਕ੍ਰੈਟਿਕ ਪਾਲਿਸੀ ਹੈਗੀ ਆ ਉਹ ਸਾਡੇ ਕੈਲੀਫੋਰਨੀਆ ਦੇ ਵਿੱਚ ਜਿਹੜਾ ਸਾਡਾ ਗਵਰਨਰ ਆ ਉਹ ਡੈਮੋਕ੍ਰੈਟਿਕ ਆ ਉਹਦੇ ਕਰਕੇ ਸਾਡੀ ਜਿਹੜੀ ਪਾਲਿਸੀ ਜਿਹੜੀਆਂ ਸਾਡੀ ਫਾਰਮਿੰਗ ਜਿਹੜੀ ਰੂਲਸ ਰੈਗੂਲੇਸ਼ਨ ਹੈ ਇੰਨੇ ਹਾਰਡ ਕੀਤੇ ਜਾਂਦੇ ਆ ਸਾਡੇ ਦੋਵਾਂ ਦੇ ਲਈ ਪਲੇਇੰਗ ਫੀਲਡ ਜਿਹੜਾ ਰਾਈਟ ਨਹੀਂ ਆ ਬਾਹਰੋਂ ਜਿਹੜਾ ਇੰਪੋਰਟ ਕਰਾ ਰਹੇ ਆ ਉਹਦੇ ਉੱਤੇ ਕੋਈ ਵੀ ਦੇਖਦਾ ਨਹੀਂ ਪੇਰੂ ਇਹਦੇ ਉੱਤੇ ਕਿਹੜੀ ਸਪਰੇਇੰਗ ਹੋਈ ਹੋਆ ਕੀ ਹੋਇਆ ਕੀ ਨਹੀਂ ਹੋਇਆ ਬਿਕੋਜ਼ ਪਿੱਛੇ ਇੱਥੇ ਵਾਲਮਾਰਟ ਦੇ ਵਿੱਚ ਸਮਾਨ ਆਇਆ ਸੀਗਾ ਚਾਈਨਾ ਤੋਂ ਜਿਹਨੂੰ ਕਹਿੰਦੇ ਸੀਗੇ ਇਹ ਹੈਗਾ ਔਰਗੈਨਿਕ ਪਰ ਜਦੋਂ ਕਿਸੇ ਨੇ ਉਹਨੂੰ ਰਿਸਰਚ ਕੀਤਾ ਮੁੜ ਕੇ ਜਾ ਕੇ ਉਹਦੇ ਉੱਤੇ ਸਾਰੀ ਕੈਮੀਕਲਸ ਦੀ ਸਪਰੇਅ ਹੋਈ ਸੀਗੀ ਸੋ ਅਸੀਂ ਅਸੀਂ ਜੋ ਵੀ ਕੁਛ ਇੱਥੇ ਆਪਣੇ ਕੈਲੀਫੋਰਨੀਆ ਦੇ ਵਿੱਚ ਸਾਡੇ ਰੂਲਸ ਰੈਗੂਲੇਸ਼ਨ ਜਿਹੜੇ ਹੈਗੇ ਆ ਬਹੁਤ ਟਫ ਆ ਬਿਕੋਜ਼ ਇਟਸ ਆਰ ਜੀ Our state is a democratic state here. ਜੀ ਜੀ ਪੁਸ਼ਪਿੰਦਰ ਜੀ ਰੂਲਸ ਰੈਗੂਲੇਸ਼ਨਸ ਖਾਸ ਕਰਕੇ ਇਨਵਾਇਰਮੈਂਟਲ ਰੈਗੂਲੇਸ਼ਨਸ ਨੂੰ ਲੈ ਕੇ ਜਿਸ ਤਰ੍ਹਾਂ ਦੀ ਪੋਲਿਸੀਜ਼ ਜੋ ਬਾਈਡਨ ਪੁੱਟ ਆਊਟ ਕਰ ਰਹੇ ਹੈ ਉਹਨਾਂ ਦਾ ਕਿਸ ਤਰ੍ਹਾਂ ਦਾ ਇੰਪੈਕਟ ਹੋ ਸਕਦਾ ਹੈ ਅਗਰ ਉਹਨਾਂ ਨੂੰ ਮੌਕਾ ਮਿਲਦਾ ਹੈ ਇਨ ਪੋਲਿਸੀਜ਼ ਨੂੰ ਅਪਣਾਉਣ ਦਾ ਇਫ ਇਨ ਕੇਸ ਔਰ ਇਫ ਇਨ ਦੀ ਇਵੈਂਟ ਦੈਟ ਜੋ ਬਾਈਡਨ ਵਿਨਸ ਦੀ ਇਲੈਕਸ਼ਨ
ਸ਼ਵਿਤਾ ਜੀ, ਜਿਵੇਂ ਥਿਆਲਾ ਭਾਜੀ ਨੇ ਤੁਹਾਨੂੰ ਦੱਸਿਆ ਨਾ ਵੀ ਕੈਲੀਫੋਰਨੀਆ ਦੇ ਵਿੱਚ ਜਿਹੜੀਆਂ ਰੈਗੂਲੇਸ਼ਨਸ ਨੇ ਇਨਵਾਇਰਮੈਂਟਲ ਰਿਲੇਟਡ, ਅਸੀਂ ਆਲਰੇਡੀ ਫੈਡਰਲ ਗਵਰਨਮੈਂਟ ਤੋਂ ਕਿਤੇ ਅੱਗੇ ਹਾਂ। ਸਾਡੇ ਜਿਹੜੀਆਂ ਰੈਗੂਲੇਸ਼ਨਸ ਨੇ ਆਲਰੇਡੀ ਬਹੁਤ ਜ਼ਿਆਦਾ ਸਟ੍ਰਿਕਟ ਨੇ। ਜਿਵੇਂ ਪਿਛਲੇ ਸਾਲ ਟਰੰਪ ਨੇ ਵਾਟਰ ਦਾ ਰੈਗੂਲੇਸ਼ਨਸ ਕੱਢਿਆ ਸੀ ਨਾ ਵੀ ਵਾਟਰ ਛੋਟੀਆਂ ਜਿਹੜੀਆਂ ਸਟ੍ਰੀਮਸ ਨੇ ਉੱਥੇ ਤੁਸੀਂ ਪੋਲਿਊਟ ਕਰ ਸਕਦੇ ਪਰ ਵੱਡੀਆਂ ਸਟ੍ਰੀਮਸ ਨਾ ਕਰੋ। ਕੈਲੀਫੋਰਨੀਆ ਤੁਸੀਂ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਇਹ ਗੱਲ। ਕੈਲੀਫੋਰਨੀਆ ਆਲਰੇਡੀ ਸਟ੍ਰਿਕਟ ਹੈਗਾ। ਸੋ ਮਤਲਬ ਕੈਲੀਫੋਰਨੀਆ ਦੇ ਫਾਰਮਰਸ ਤਾਂ ਭਾਵੇਂ ਬਾਈਡਨ ਨੂੰ ਵੋਟ ਪਾ ਦੇਣ ਜਾਂ ਭਾਵੇਂ ਟਰੰਪ ਨੂੰ ਪਾ ਦੇਣ, ਉਹਨਾਂ ਲਈ ਤਾਂ ਜਿਹੜੀ ਕੈਲੀਫੋਰਨੀਆ ਦੀ ਗਵਰਨਮੈਂਟ ਦੇ ਰੈਗੂਲੇਸ਼ਨ ਨੇ ਉਹੀ ਇੱਕ ਬਹੁਤ ਵੱਡਾ ਰਾਵਣ ਖੜਾ, ਕਿਉਂਕਿ ਭਾਵੇਂ ਦੀ ਉੱਥੇ ਟਰੰਪ ਆ ਵੀ ਜਾਵੇ ਕੈਲੀਫੋਰਨੀਆ ਦੀਆਂ ਪੋਲਿਸੀਜ਼ ਇਹ ਤਾਂ ਆਪਣੀਆਂ ਲੋਕ ਕਰਨੋਂ ਰਹੇ, ਇਹਨਾਂ ਨੇ ਤਾਂ ਸਖਤੀ ਕਰਨੀਆਂ ਦਿਨੋਂ ਦਿਨੀ। ਪਰ ਜੇ ਵੇਖਿਆ ਜਾਵੇ, ਜੇ ਆਪਾਂ ਇੱਕ ਐਜ਼ ਅ ਰਿਸਪੋਂਸੀਬਲ ਸਿਟੀਜ਼ਨ ਹੋ ਕੇ ਵੇਖੀਏ, ਇਹ ਜਿਹੜੀਆਂ ਇਨਵਾਇਰਮੈਂਟਲ ਪੋਲਿਸੀਆਂ ਨੇ ਇੱਕ ਆਮ ਪਬਲਿਕ ਜਿਹਦੇ ਵਿੱਚ ਆਪਾਂ ਆਪਣੇ ਬੱਚੇ ਆਪਣੇ ਪੇਰੈਂਟਸ ਆਪਾਂ ਸਾਰੇ ਆ ਜਾਂਦੇ ਹਾਂ, ਜੇ ਲੈਟਸ ਸੇ ਵੀ ਪੋਲਿਸੀ ਬਣਦੀ ਹੈ ਕਿ ਆਪਾਂ ਵਾਟਰ ਨੂੰ ਪੋਲਿਊਟ ਨਹੀਂ ਕਰਨਾ, ਤਾਂ ਇਸ ਚੀਜ਼ ਦਾ ਫਾਇਦਾ ਫਾਰਮਰ ਨੂੰ ਅਤੇ ਫਾਰਮਰ ਦੇ ਬੱਚਿਆਂ ਨੂੰ ਵੀ ਤਾਂ ਹੁੰਦਾ ਨਾ। ਸੋ ਫਾਰਮਰਸ ਨੂੰ ਵੱਡੀ ਪਿਕਚਰ ਵੇਖਣੀ ਚਾਹੀਦੀ ਆ, ਸਿਰਫ ਇਹ ਨਹੀਂ ਵੇਖਣਾ ਕਿ ਸਾਡਾ ਬਿਜ਼ਨਸ ਕਿੱਦਾਂ ਗਰੋ ਹੁੰਦਾ, ਉਹਨਾਂ ਨੂੰ ਐਜ਼ ਅ ਕਮਿਊਨਿਟੀ ਵੀ ਵੇਖਣੀ ਚਾਹੀਦੀ ਕਿ ਸਾਡੀ ਕਮਿਊਨਿਟੀ ਕਿੱਦਾਂ ਗਰੋ ਹੁੰਦੀ ਹੈ ਫਿਊਚਰ 'ਚ। ਮਤਲਬ ਜੇ ਆਪਾਂ ਆਪਣੀ ਏਅਰ ਨੂੰ ਸਾਫ਼ ਰੱਖਣ ਦੀਆਂ ਪੋਲਿਸੀਜ਼ ਬਣਾਉਣੀ ਹੈ, ਕੈਲੀਫੋਰਨੀਆ ਦੇ ਵਿੱਚ ਏਅਰ ਪੋਲਿਊਸ਼ਨ 'ਤੇ ਬਹੁਤ ਜ਼ਿਆਦਾ ਸਖ਼ਤ ਕਾਨੂੰਨ ਨੇ, ਅਤੇ ਜੇ ਉਹ ਹੈਗੇ ਨੇ ਤਾਂ ਉਹ ਏਅਰ ਇਕੱਲਾ ਸ਼ਹਿਰ ਵਾਲਾ ਬੰਦਾ ਨਹੀਂ ਨਾ ਲੈਂਦਾ, ਫਾਰਮਰ ਵੀ ਤਾਂ ਲੈ ਰਿਹਾ ਨਾ। ਸੋ ਉਹ ਏਅਰ ਜਿਹੜੀ ਹੈ ਉਹਦਾ ਨੁਕਸਾਨ ਸਾਰਿਆਂ ਨੂੰ ਹੈ। ਸੋ ਏਅਰ ਪੋਲਿਊਸ਼ਨ ਦੇ ਵਿੱਚ ਪਿੱਛੇ ਯੂਨੀਵਰਸਿਟੀ ਆਫ ਕੈਲੀਫੋਰਨੀਆ ਨੇ ਰਿਸਰਚ ਕੀਤੀ ਸੀਗੀ ਵੀ ਕੁਛ ਫਾਰਮਿੰਗ ਪ੍ਰੈਕਟਿਸਿਸ ਵੀ ਸਾਨੂੰ ਠੀਕ, ਕਿਉਂਕਿ ਆਲਰੇਡੀ ਉਹ ਟਰਕਿੰਗ ਇੰਡਸਟਰੀ ਜਾਂ ਹੋਰ ਇੰਡਸਟਰੀਜ਼ ਦੇ ਉਹਨਾਂ ਨੇ ਰੂਲ ਬਣਾਏ ਹੈ, ਹੁਣ ਨੈਕਸਟ ਦੇ ਵਿੱਚ ਉਹਨਾਂ ਨੇ ਫਾਰਮਿੰਗ ਦੇ ਰੂਲ ਬਣਾਉਣੇ ਹੈ, ਕਿਉਂਕਿ ਜਿਹੜੀ ਆਪਾਂ ਫਰਟੀਲਾਈਜ਼ਰ ਅਤੇ ਪੈਸਟੀਸਾਈਡ ਯੂਜ਼ ਕਰਦੇ ਹਾਂ ਉਹਨਾਂ ਦੇ ਵਿੱਚ ਵੋਲੇਟਾਈਲ ਔਰਗੈਨਿਕ ਕੰਪਾਊਂਡਸ ਹੁੰਦੇ ਆ, ਉਹਨਾਂ ਦੇ ਵਿੱਚ ਨਾਈਟ੍ਰੇਟਸ ਹੁੰਦੇ ਆ ਜਿਹੜੇ ਕਿ ਏਅਰ ਪੋਲਿਊਸ਼ਨ ਨੂੰ ਐਡ ਕਰਦੇ ਆ। ਸੋ ਇਟ ਡਜ਼ਨਟ ਮੈਟਰ ਤੁਸੀਂ ਬਾਈਡਨ ਲਈ ਵੋਟ ਪਾਓ ਜਾਂ ਟਰੰਪ ਲਈ, ਕੈਲੀਫੋਰਨੀਆ ਦੇ ਵਿੱਚ ਰੈਗੂਲੇਸ਼ਨਸ ਤਾਂ ਹੋਰ ਟਾਈਟ ਹੋਣੀਆਂ, ਜਿਵੇਂ ਭਾਜੀ ਨੇ ਦੱਸਿਆ ਕਿ ਨਿਊਸਮ ਹੈਗਾ, ਇਸ ਤੋਂ ਬਾਅਦ ਵਾਲਾ ਗਵਰਨਰ ਵੀ ਡੈਮੋਕ੍ਰੈਟਿਕ ਹੀ ਹੋਣਾ, ਕਿਉਂਕਿ ਪਤਾ ਨਹੀਂ ਕਿੰਨੇ ਸਾਲਾਂ ਤੋਂ ਇੱਥੇ ਡੈਮੋਕ੍ਰੈਟਿਕ ਗਵਰਨਮੈਂਟ ਆ ਰਹੀ ਹੈ, ਅਤੇ ਕਿਉਂਕਿ ਹਿਊਜਲੀ ਡੈਮੋਕ੍ਰੈਟਿਕ ਸਟੇਟ ਹੈਗੀ ਹੈ। ਜੀ, ਸਮਾਂ ਸਾਡੇ ਕੋਲ ਨਹੀਂ ਰਹਿ ਗਿਆ। ਆਈ ਵਾਂਟ ਟੂ ਥੈਂਕ ਬੋਥ ਆਫ ਯੂ, ਮਿਸਟਰ ਸਰਬ ਤਿਆਰਾ, ਫਾਰਮਰ ਬਿਜ਼ਨਸਮੈਨ ਰਨਿੰਗ ਫਾਰ ਆਫਿਸ ਇਨ ਯੂਬਾ ਸਿਟੀ ਕੈਲੀਫੋਰਨੀਆ, ਤੁਹਾਨੂੰ ਕੌਣ ਨਹੀਂ ਜਾਣਦਾ, ਐਂਡ ਆਫਕੋਰਸ ਮਿਸਟਰ ਪੁਸ਼ਪਿੰਦਰ ਪਾਤਰਾ ਵਿਦ ਦ ਯੂਨਾਈਟਿਡ ਸਟੇਟਸ ਡਿਪਾਰਟਮੈਂਟ ਆਫ ਐਗਰੀਕਲਚਰ ਫੋਰਮਲੀ ਫੋਰ 15 ਈਅਰਸ, ਤੁਸੀਂ ਵੱਖ ਵੱਖ ਪੋਜੀਸ਼ਨਸ ਐਗਰੀਕਲਚਰ ਇੰਡਸਟਰੀ ਦੇ ਵਿੱਚ ਰੱਖ ਚੁੱਕੇ ਹੋ। ਥੈਂਕ ਯੂ ਬੋਥ ਆਫ ਯੂ ਫਾਰ ਜੁਆਇਨਿੰਗ ਅਸ, ਸਟੇ ਸੇਫ, ਐਂਡ ਆਪਾਂ ਇਸ ਟੋਪਿਕ 'ਤੇ ਜ਼ਰੂਰ ਤੁਹਾਨੂੰ ਵਾਪਸ ਬੁਲਾ ਕੇ ਡਿਸਕਸ਼ਨ ਕਰਾਂਗੇ, ਬਟ ਫਾਰ ਨਾਓ ਸਤਿ ਸ਼੍ਰੀ ਅਕਾਲ। ਐਂਡ ਮੈਂ ਬਾਕੀ ਵਿਊਅਰਸ ਨੂੰ ਕਹਿਣਾ ਚਾਹੁੰਦੀ, ਤੁਸੀਂ ਕਿੱਥੇ ਨਾ ਜਾਓ, ਤੁਹਾਡੀ ਕਾਲਸ ਚੁੱਕਾਂਗੇ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ ਹੈ। ਸਾਡੇ ਕੋਲ ਸਮਾਂ ਜ਼ਿਆਦਾ ਨਹੀਂ ਰਹਿ ਗਿਆ ਅਤੇ ਮੈਂ ਜ਼ਿਆਦਾ ਟਾਈਮ ਲੈਂਦੇ ਹੋਏ ਇਹ ਸਿਰਫ ਕਹਿਣਾ ਚਾਹੁੰਦੀ ਹਾਂ ਤੁਹਾਨੂੰ, ਭਾਵੇਂ ਤੁਸੀਂ ਰਿਪਬਲਿਕਨ ਭਾਵੇਂ ਤੁਸੀਂ ਡੈਮੋਕ੍ਰੈਟ, ਇਹ ਫਰਕ ਨਹੀਂ ਪੈਂਦਾ ਕਿ ਤੁਸੀਂ ਕਿਸ ਪਾਸੇ ਵੋਟ ਪਾ ਰਹੇ ਹੋ। ਇਸ ਟਾਈਮ ਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਕਿ ਤੁਸੀਂ ਵੋਟ ਪਾਓ। ਇੱਕ ਵਾਰੀ ਫਿਰ ਅਗਰ ਤੁਹਾਨੂੰ ਵੋਟਿੰਗ ਨੂੰ ਲੈ ਕੇ, ਵੋਟਿੰਗ ਰਜਿਸਟ੍ਰੇਸ਼ਨ, ਆਪਣੀ ਪੋਲਿੰਗ ਪਲੇਸ, ਅਰਲੀ ਵੋਟਿੰਗ, ਮੇਲ ਇਨ ਵੋਟਿੰਗ, ਇਨ ਪਰਸਨ ਵੋਟਿੰਗ ਨੂੰ ਲੈ ਕੇ ਕੋਈ ਵੀ ਸਵਾਲ ਹਨ, ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਮੈਂ ਪਰਸਨਲੀ ਤੁਹਾਨੂੰ ਗਾਈਡ ਕਰਾਂਗੀ, ਤੁਹਾਨੂੰ ਰੀਸੋਰਸਿਸ ਤੱਕ ਕਨੈਕਟ ਕਰਾਵਾਂਗੀ ਤਾਂ ਕਿ ਤੁਹਾਡੀ ਵੋਟ ਪਏ, ਤੁਹਾਡੀ ਆਵਾਜ਼ ਗਿਣੀ ਜਾਏ। ਸਾਡੇ ਕੋਲ ਇਹ ਮੌਕਾ ਫਿਰ ਨਹੀਂ ਆਉਣਾ ਅਤੇ ਇਹ ਜੋ ਇਲੈਕਸ਼ਨ ਹੈ ਸੱਚੀ ਹਿਸਟੋਰੀਕਲ ਤੌਰ 'ਤੇ ਬਹੁਤ ਵੱਡੇ ਲੈਵਲ 'ਤੇ ਹੋ ਰਿਹਾ ਅਤੇ ਤੁਹਾਡੀ ਆਵਾਜ਼, ਤੁਹਾਡੀ ਵੋਟ ਮਾਇਨੇ ਰੱਖਦੀ ਹੈ। ਵੰਸ ਅਗੈਨ, ਸਾਡੀ ਕੋਈ ਹੈਲਪ ਤੁਹਾਨੂੰ ਵੋਟਿੰਗ ਨੂੰ ਕਰਨ ਲਈ ਚਾਹੀਦੀ ਹੈ, ਜ਼ਰੂਰ ਸਾਨੂੰ ਕੋਂਟੈਕਟ ਕਰੋ। ਇਸ ਪ੍ਰੋਗਰਾਮ ਨੂੰ ਲੈ ਕੇ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਵੀ ਸਾਨੂੰ ਲਿਖ ਸਕਦੇ ਹੋ, info@justbroadcasting.com। ਆਸ਼ਮਿਤਾ@justbroadcasting.com, ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।